सुनते रहो जी रेडियो। हाँ जी 1674 एम दोस्तों, इस वक्त प्रोग्राम चल रहा नानी जी। सो नानी जी प्रोग्राम दे विच तुहाडा सारयां दा स्वागत है। तो नानी जी साडे कोल पहुँच चुके हैं डॉक्टर हरप्रीत शेरगिल जी। अगर तुसी पहली बार ये प्रोग्राम सुन रहे हो तो इस प्रोग्राम दे विच असीं बड़ियां प्यारियां प्यारियां गल्लां करते हैं, पर प्यारे प्यारे बच्चों के बारे गल्लां बातें करते हैं, पर समझण वालियां होंदियां प्यारे प्यारे पेरेंट्स के बारे दे विच। क्योंकि अगर तुसी सारे रल मिल के प्यारे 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 बन के रहोगे तो बहुत सारा ढेरा ही प्यार होएगा तुहाडे कोल, ते घर परिवार जिहड़ा आ खुशी खुशी तुम अपना ये जो जीवन है ना इन बतीत कर लोगे। तुम्हें पता ही नहीं लगना बच्चे किड़े वेले वड्डे हो गए, वैसे किड़ा अजकल पता लगता क्योंकि आप बिजी बहुत हैं, पर फिर भी प्यार दे नाल कहिंदे ना कि जो समा वधिया जा रहा वो पता ही नहीं लगता। सो स्वागत करते हैं आप सब तो पहला डॉक्टर हरप्रीत शेरगिल जी का। सो डॉक्टर साहब स्वागत तुहाडा रेडियो। हाँ जी सत श्री अकाल गुरजोत जी, तो सारे इस टाइम जे अपने रेडियो हाँ जी के नाल जुड़े हुए ने लिसनर्स, उन्होंने बहुत ही प्यार भरी तो सत्कार भरी सत श्रीकाल जी। सो जी हाँ जी, एक बार फिर दोस्तों अगर तुसी पहली बारी साडा प्रोग्राम सुन रहे हो तो तुसी इस तो पहला के कोई सलाह मंगो कि डॉक्टर साहब आए ने साडे कोल सो ये डॉक्टर जरूर ने, पर ये पढ़े लिखे वाले डॉक्टर ना, पढ़ाई वाले डॉक्टर ने, किताबों दे डॉक्टर ने, किताबों दे डॉक्टर ने। और इस वक्त जे कहिए तो मौजूदा इतने साडे एजुकेशन सिस्टम दे विच ऑस्ट्रेलिया दे विच बतौर अध्यापिका काम कर रहे हैं जी। इस तो पहला इंडिया दे विच भी बतौर अध्यापिका लैक्चरर दे तौर दे उत्ते काम कर चुके ने, न्यूजीलैंड दे विच भी पढ़ा चुके ने, तो हुण इस वक्त ऑस्ट्रेलिया दे विच। ते सानू भी छोटियां छोटियां प्यारियां प्यारियां गल्लां पढ़ाउण दे लई सिखाउण दे लई जो मर्जी कह लिए आपां साडे कोल हाज़र हुंदे ने, अपना कीमती समा जिहड़ा कढ दिया। सो बहुता समा ना आपां गल्लां दे विच गवाउंदे होए मुद्दे की गल लाइए। पिछली बार आपां डिस्कस कीता है पिछले जदों के बच्चियां दे विच डिवेलपमेंट किवें कीती जावे, कम्यूनीकेशन गलबात, क्योंकि बहुत समस्या आउंदी है कि जिहड़े साडे बच्चे ने उन्हां नूं बोलण दे विच तंगी परेशानी आउंदी आ। सो थोड़ा जिहा मैं चाहूँगा कि आपां जिहड़ा पिछला सीगा उहनूं ब्रीफ कर लईए फिर आप आगे चलिए। ठीक है जी गुरजोत जी, जिवें तुसीं कहा कि बच्चों दी जिहड़ी कम्यूनीकेशन स्किल्स नूं किवें डिवेलप करना हैगा उहदे बारे आपां पिछली बारी भी गलबात कीती सी। तो जिहड़े छोटे बच्चे ने उन्हां दी जिहड़ी जिस तरह उन्हां नूं असीं पढ़ाउणा सिखाउने आ लिखाउणा सिखाउने आ, उस तरह उन्हां नूं जिहड़ा बोलना हैगा जे असीं प्रॉपरली सिखाउने आ, तो उन्हां दी जिहड़ियां कम्यूनीकेशन स्किल्स ने वो छोटे हुंदे तों ही बहुत सोहणियां डिवेलप होणियां शुरू हो जांदियां ने। तो जे असी सोचते जो उस कम्यूनीकेशन स्किल नू असी डिवेलप नहीं करते, वो अपने आप डिवेलप हुंदियां ने बाय मॉडलिंग, जां बच्चा आले दुआले देखता है कि कोई किस तरह बोलता हैगा, फिर डिपेंड करता एनवायरमेंट किहो जिहा हैगा, उस तरह की बच्चे की डिवेलपमेंट हुंदी है। पर जे असी एज पेरेंट्स बच्चे की कम्यूनीकेशन वल भी उन्ना ही ध्यान दें जिनी असी उहदी रीडिंग राइटिंग मैथ साइंस वल दिने हैगे आ, तो उहदे नाल उहदियां कम्यूनीकेशन जिहड़ियां स्किल वह बहुत सोहणियां छोटे हुंदे तों ही डिवेलप होणियां शुरू हो जांदियां। और तुसी देखिया होना कि जिन जिहड़े बच्चे बोलन दे विच कॉन्फिडेंट हुंदे ने ओ हौली हौली ऑलराउंडर बनते जाते हैं, क्योंकि उन्हां नूं शुरू तो पता हुंदा कि मैं किवें गल करनी है, नहीं तो कई बच्चे जिवें शर्माते रहिंदे ने ओ गल नहीं करते, फिर उन्हां दी जिहड़ी सैल्फ इमेज हैगा जां उन्हां दा कॉन्फिडेंस उन्ना डिवेलप नहीं हुंदा। सो ये भी ये जिहड़ा कम्यूनीकेशन हैगी है ये बच्चे दे बहुत सारे डिवेलपमेंटल जिहड़ियां स्टेजिस दे नाल डायरेक्टली रिलेटेड हैगी है। हुण इत्थे आपां ये भी गल कर सकते हैं कि हर एज ग्रुप के विच भी कई बार साड़ियाँ कम्यूनीकेशन जिहड़ियाँ स्किल्स ने वो डिवेलप करनियाँ बहुत जरूरी हैं। जिवें आपां इत्थे इंडिया तो ऑस्ट्रेलिया आए हैं, पहला उत्थे अपनी लैंग्वेज होर सी, इत्थे आके साड़ी लैंग्वेज थोड़ी मतलब डिफरेंट होगी, उहदे विच भी सानू अपने देखो तुसी अपने आप देखोगे कि जिवें जिवें आपां एक्सपीरियंस हो जांदा जिवें जिवें साल बीतते जांदे ने अपने कम्यूनीकेशन स्किल्स अपने आप डिवेलप हुंदियां ने, पर उहनां लोकां दीआं जल्दी और वधिया हो जाते हैं जिहड़े उहदे वल पूरा ख्याल करते हैं। जिवें आपां छोटी जी एग्जाम्पल लै लैंदे हां कि जदों आपां इंडिया तों आउंदे हां आपां कहिंदे कि सानूं इंग्लिश समझ नहीं लगती, तो उहदे लई आपां आम करके कहिंदे आ कई लोक जदों राय लैंदे ने कि की करना चाहिए, तो आपां कहिंदे कि नहीं जी तुसीं लाइब्रेरी जाके गलबात करो लोकां दे नाल, ते तुसीं रेडियो सुनो टीवी सुनो, उहदे नाल की हैगा कि जिवें जिवें तुहाडे ईयर्स जिहड़े यूज टू होणगे इंग्लिश दे नाल उन्नी तुहाडी डिवेलपमेंट जिहड़ी ज़्यादा होएगी जी। सो लास्ट टाइम जदों असीं बच्चों ते ही सिर्फ फोकस किया सी, असीं उहदे विच इह गल कीती सी कि जिन्ना ज़्यादा असीं बच्चे नाल कम्यूनीकेट करदे हां
ਉਹਦੇ ਨਾਲ ਕੀ ਹੁੰਦਾ ਕਿ ਬੱਚੇ ਦੀ ਕਮਿਊਨੀਕੇਸ਼ਨ ਸਕਿੱਲਸ ਡਿਵੈਲਪ ਹੁੰਦੀਆਂ। ਪਰ ਇੱਥੇ ਕੀ ਹੈਗਾ ਕਿ ਜਿਵੇਂ ਅਸੀਂ ਦੋਨੋਂ ਕਪਲਸ ਵਰਕਿੰਗ ਨੇ, ਘਰ ਵਿੱਚ ਉਹਨਾਂ ਦੇ ਗ੍ਰੈਂਡ ਪੇਰੈਂਟਸ ਨਹੀਂ ਹੈ, ਬੱਚਾ ਚਾਈਲਡ ਕੇਅਰ 'ਚ ਜਾਂਦਾ ਹੈਗਾ, ਬੱਚਾ ਥੋੜ੍ਹਾ ਸ਼ਾਏ ਹੈਗਾ, ਜਾਂ ਬੱਚਾ ਘਰ ਵਿੱਚ ਪੰਜਾਬੀ ਬੋਲਦਾ ਹੈ, ਉੱਥੇ ਜਾ ਕੇ ਇੰਗਲਿਸ਼ ਦੇ ਵਿੱਚ ਗੱਲਬਾਤ ਹੁੰਦੀ ਹੈ, ਉਹ ਇੰਨਾ ਕੌਨਫੀਡੈਂਟ ਨਹੀਂ ਹੈ ਉਹਨੂੰ, ਜਾਂ ਉਹੋ ਜਿਹੀਆਂ ਗੱਲਾਂ ਸਮਝਵੇਂ, ਆਪਾਂ ਨੂੰ ਐਕਸੈਂਟ ਦੀ ਪ੍ਰੋਬਲਮ ਆਉਂਦੀ ਨਹੀਂ ਸਮਝਦੀ, ਬੱਚੇ ਨੂੰ ਬਹੁਤ ਜ਼ਿਆਦਾ ਆਉਂਦੀ ਹੈ। ਸੋ ਬੱਚਾ ਉੱਥੇ ਸ਼ਾਏ ਫੀਲ ਕਰਦਾ ਆ ਜਾਂ ਇੰਟਰੋਵਰਟ ਬਣਨਾ ਸ਼ੁਰੂ ਹੋ ਜਾਂਦਾ, ਨਹੀਂ ਜ਼ਿਆਦਾ ਗੱਲਬਾਤ ਕਰਦਾ, ਉਹਦੇ ਨਾਲ ਕੀ ਹੁੰਦਾ ਉਹਦੇ ਕਈ ਵਾਰੀ ਲੈਂਗੁਏਜ ਦੇ ਵਿੱਚ ਡਿਲੇ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਘਰ ਦੇ ਵਿੱਚ ਜਦੋਂ ਸਾਡੇ ਅਸੀਂ ਘਰ ਵਾਪਸ ਆਉਂਦੇ ਹਾਂ ਚਾਹੇ ਸ਼ਾਮ ਨੂੰ ਆਉਂਦੇ ਹਾਂ, ਉਦੋਂ ਅਸੀਂ ਘਰ ਦੇ ਕੰਮਾਂ 'ਚ ਜਦੋਂ ਬਿਜ਼ੀ ਹੋ ਜਾਂਦੇ, ਕਈ ਵਾਰੀ ਅਸੀਂ ਬੱਚੇ ਨੂੰ ਕੋਈ ਟੋਇਜ਼ ਦੇ ਦਿੰਦੇ ਹਾਂ, ਆਈਪੈਡ ਦੇ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਕੀ ਹੈਗਾ, ਬੱਚਾ ਉਦੋਂ ਵੀ ਕਮਿਊਨੀਕੇਟ ਨਹੀਂ ਤੁਸੀਂ ਕਰ ਰਹੇ ਉਹਦੇ ਨਾਲ, ਬੱਚਾ ਫਿਰ ਜਿਹੜਾ ਹੈਗਾ ਉਹਦੇ ਨਾਲ ਬਿਜ਼ੀ ਹੋ ਗਿਆ। ਆਪਾਂ ਬੱਚੇ ਨੂੰ ਸਿਰਫ ਬਿਜ਼ੀ ਕੀਤਾ ਹੈਗਾ, ਅਸੀਂ ਬੱਚੇ ਦੀ ਕਮਿਊਨੀਕੇਸ਼ਨ ਵੱਲ ਨਹੀਂ ਧਿਆਨ ਦੇ ਰਹੇ, ਅਸੀਂ ਬੱਚੇ ਨੂੰ ਬਿਜ਼ੀ ਕੀਤਾ ਕਿਉਂਕਿ ਅਸੀਂ ਆਪ ਬਿਜ਼ੀ ਹੈਗੇ ਹਾਂ। ਸੋ ਉਹਨਾਂ ਚੀਜ਼ਾਂ ਦਾ ਵੀ ਬਹੁਤ ਫਰਕ ਪੈਂਦਾ ਹੈਗਾ। ਸੋ ਫਸਟ ਪੁਆਇੰਟ ਆਪਾਂ ਕਾਫੀ ਡਿਟੇਲ ਵਿੱਚ ਪਿਛਲੀ ਵਾਰੀ ਕੀਤਾ ਸੀਗਾ ਕਿ ਬੱਚੇ ਦੇ ਨਾਲ ਜਿੰਨਾ ਅਸੀਂ ਬੋਲਾਂਗੇ, ਬੱਚੇ ਦੇ ਨਾਲ ਜਿੰਨੀ ਬੋਲਣ ਦੀ ਮਾਡਲਿੰਗ ਕਰਾਂਗੇ, ਵੀ ਅਸੀਂ ਆਵਾਜ਼ ਨੂੰ ਕਿਸ ਤਰ੍ਹਾਂ ਦੀ ਟੋਨ ਹੋਣੀ ਚਾਹੀਦੀ ਹੈ, ਕਿਹੜੇ ਅਸੀਂ ਵਰਡਸ ਯੂਜ਼ ਕਰਨੇ ਨੇ, ਕਿਸ ਤਰ੍ਹਾਂ ਅਸੀਂ ਕਿਸੇ ਗੱਲ ਨੂੰ ਪੁੱਛਣਾ ਹੈਗਾ, ਕਿਸੇ ਗੱਲ ਦਾ ਕਿਵੇਂ ਜਵਾਬ ਦੇਣਾ ਹੈਗਾ, ਵੱਡਿਆਂ ਨੂੰ ਕਿਵੇਂ ਰਿਸਪੈਕਟਫੁਲੀ ਬੋਲਣਾ, ਉਹ ਸਾਰੀ ਚੀਜ਼ ਦੀ ਅਸੀਂ ਜਿੰਨੀ ਮਾਡਲਿੰਗ ਕਰਾਂਗੇ, ਕਮਿਊਨੀਕੇਟ ਬੱਚੇ ਨਾਲ ਕਰਾਂਗੇ, ਬੋਲਾਂਗੇ, ਉਨੀ ਬੱਚੇ ਦੀ ਜਿਹੜੀ ਡਿਵੈਲਪਮੈਂਟ ਜ਼ਿਆਦਾ ਹੋਏਗੀ। ਸੋ ਇਹ ਵਾਲਾ ਆਪਾਂ ਫਸਟ ਪੁਆਇੰਟ ਕੀਤਾ ਸੀਗਾ। ਸੈਕਿੰਡ ਪੁਆਇੰਟ ਅਸੀਂ ਕੀਤਾ ਸੀਗਾ ਕਿ ਅਸੀਂ ਜਿੰਨਾ ਲਿਟਰੇਚਰ ਬੱਚੇ ਦੇ ਨਾਲ ਪੜ੍ਹਾਂਗੇ, ਚਾਹੇ ਉਹ ਇੰਗਲਿਸ਼ ਦਾ ਹੈਗਾ, ਅਸੀਂ ਜੇ ਬੱਚਾ ਛੋਟਾ ਹੈਗਾ, ਤੁਸੀਂ ਕੋਈ ਵੀ ਲੈਂਗੁਏਜ ਉਹਦੇ ਨਾਲ ਬੋਲ ਰਹੇ ਹੈਗੇ ਹੋ, ਚਾਹੇ ਉਹ ਇੰਗਲਿਸ਼ ਦੀ ਸਟੋਰੀ ਬੁੱਕ ਹੈਗੀ ਹੈ, ਤੁਸੀਂ ਇੰਗਲਿਸ਼ ਵੀ ਕਰੋ, ਮਤਲਬ ਉਹਨੂੰ ਪੜ੍ਹ ਕੇ ਸੁਣਾ ਸਕਦੇ ਹੋ, ਨਾਲ ਨਾਲ ਉਹਨੂੰ ਪੰਜਾਬੀ ਦੇ ਵਿੱਚ ਵੀ ਵਰਡ ਬਾਏ ਵਰਡ ਸਮਝਾ ਸਕਦੇ ਹੋ। ਪਿਕਚਰ ਤੁਸੀਂ ਅੱਗੇ ਕਰਤੀ ਬੱਚੇ ਨੂੰ, ਤੁਸੀਂ ਪੰਜਾਬੀ 'ਚ ਦੱਸ ਸਕਦੇ, ਜੇ ਛੋਟਾ ਬਿਲਕੁਲ ਛੋਟਾ ਬੱਚਾ, ਬੱਚੇ ਨੂੰ ਨਹੀਂ ਪਤਾ ਕਿਹੜੀ ਲੈਂਗੁਏਜ ਲਿਖੀ ਹੋਈ ਹੈ, ਤੁਸੀਂ ਉਹਨੂੰ ਸਿਰਫ ਪਿਕਚਰਸ ਦਿਖਾ ਕੇ ਔਰ ਪੰਜਾਬੀ 'ਚ ਤੁਸੀਂ ਸਾਰੀ ਸਟੋਰੀ ਦੱਸ ਸਕਦੇ ਹੋ। ਉਹਦੇ ਨਾਲ ਕੀ ਹੁੰਦਾ ਕਿ ਬੱਚਾ ਇੰਗੇਜ ਕਰ ਰਿਹਾ ਤੁਹਾਡੇ ਨਾਲ, ਦੇਅਰ ਇਜ਼ ਸਮਥਿੰਗ ਦੇਅਰ ਕਿ ਜਿਹੜਾ ਬੱਚੇ ਨੂੰ ਦਿਖ ਰਿਹਾ ਹੈਗਾ, ਪਿਕਚਰ ਦਿਖ ਰਹੀ, ਤੁਸੀਂ ਉਹਦੀ ਗੱਲਬਾਤ ਕਰ ਰਹੇ ਹੋ, ਬੱਚਾ ਉਹਦੇ 'ਚ ਇੰਟਰਸਟ ਲਏਗਾ, ਫਿਰ ਸਾਨੂੰ ਪੇਸ਼ੈਂਸ ਲਈ, ਮਤਲਬ ਪੇਸ਼ੈਂਟ ਹੋ ਕੇ ਪ੍ਰੋਪਰਲੀ ਬੱਚਾ ਉਹਦੇ ਬਾਰੇ ਕੋਈ ਚੀਜ਼ ਪੁੱਛ ਰਿਹਾ, ਚਾਹੇ ਤੁਸੀਂ 10 ਮਿੰਟ ਇੱਕ ਪੇਜ 'ਤੇ ਲਾਉਂਦੇ, ਤੁਸੀਂ ਬੱਚੇ ਦੀਆਂ ਸਾਰੀਆਂ ਗੱਲਾਂ ਦਾ ਜਵਾਬ ਦਿੰਦੇ ਹੈਗੇ ਹੋ। ਸੋ ਜਿੰਨਾ ਅਸੀਂ ਬੱਚੇ ਨੂੰ ਰੀਡ ਕਰਕੇ ਦਿਆਂਗੇ ਸਟੋਰੀਜ਼, ਐਵਰੀ ਡੇ ਬੈਡ ਟਾਈਮ ਸਟੋਰੀਜ਼ ਪੜ੍ਹਾਂਗੇ, ਉਹਦੇ ਨਾਲ ਬੱਚੇ ਦੀ ਜਿਹੜੀ ਲੈਂਗੁਏਜ ਡਿਵੈਲਪਮੈਂਟ, ਕਮਿਊਨੀਕੇਸ਼ਨ ਸਕਿੱਲਸ ਬਹੁਤ ਜ਼ਿਆਦਾ ਡਿਵੈਲਪ ਹੁੰਦੀਆਂ ਨੇ। ਜਿਵੇਂ ਪਿਛਲੀ ਵਾਰੀ ਵੀ ਮੈਂ ਕਿਹਾ ਸੀਗਾ ਕਿ ਬੱਚੇ ਦਾ ਜਿਹੜਾ ਦਿਮਾਗ ਹੈ ਜਾਂ ਕੋਈ ਵੀ ਮਤਲਬ ਇਨਸਾਨ ਦਾ ਜਿਹੜਾ ਦਿਮਾਗ ਹੈ, ਖਾਸ ਕਰਕੇ ਜਦੋਂ ਅਸੀਂ ਬੱਚੇ ਦੀ ਗੱਲ ਕਰ ਰਹੇ ਹੈਗੇ ਹਾਂ, ਬੱਚੇ ਦਾ ਜਿਹੜਾ ਦਿਮਾਗ ਇੱਕ ਬੈਂਕ ਦੀ ਤਰ੍ਹਾਂ ਹੈ ਜੀ, ਕਿ ਜਿੰਨੇ ਅਸੀਂ ਬੈਂਕ 'ਚ ਜਮ੍ਹਾਂ ਕਰਾਂਗੇ ਪੈਸੇ, ਉਨਾ ਹੀ ਉਹਦੇ 'ਤੇ ਇੰਟਰਸਟ ਲੱਗੇਗਾ ਅਤੇ ਉਨੀ ਸਾਡੀ ਚੀਜ਼ ਇਨਕਰੀਜ਼ ਹੋਏਗੀ। ਬੱਚੇ ਦੇ ਦਿਮਾਗ ਵਿੱਚ ਜਿੰਨੀ ਅਸੀਂ ਲੈਂਗੁਏਜ ਜਿਹੜੀ ਪਾਵਾਂਗੇ, ਉਹ ਬੱਚਾ ਜਦੋਂ 10 ਜਿਵੇਂ ਵਰਡਸ ਅਸੀਂ ਪਾਏ ਨੇ, ਬੱਚਾ ਜਦੋਂ ਹੋਰ ਸੋਚੇਗਾ, ਤੁਹਾਨੂੰ ਪੁੱਛੇਗਾ, ਉਹ ਇਨਕਰੀਜ਼ ਹੋਣਗੇ। ਜਦੋਂ ਫਿਰ ਬੱਚਾ ਬੋਲੇਗਾ, ਲਿਖੇਗਾ, ਉਹ ਸਾਰੀ ਲੈਂਗੁਏਜ ਜਿਹੜੀ ਹੈਗੀ ਹੈ ਉਹ ਕਮਿਊਨੀਕੇਸ਼ਨ ਦੇ ਵਿੱਚ, ਚਾਹੇ ਉਹ ਰਾਈਟਿੰਗ ਦੀ ਕਮਿਊਨੀਕੇਸ਼ਨ ਹੈ, ਚਾਹੇ ਉਹ ਬੋਲਣ ਦੀ ਕਮਿਊਨੀਕੇਸ਼ਨ ਹੈ, ਉਹ ਬਾਹਰ ਆਏਗੀ। ਪਰ ਜਿਹੜੇ ਬੱਚੇ ਦੇ ਦਿਮਾਗ ਦੇ ਵਿੱਚ ਜੇ ਮੰਨ ਲਓ 2 ਹੀ ਵਰਡ ਨੇ ਅਤੇ 10 ਵਰਡ ਨੇ, ਜੇ ਆਪਾਂ ਆਪਣੇ ਬੱਚੇ ਦੇ ਦਿਮਾਗ ਦੇ ਵਿੱਚ ਐਵਰੀ ਡੇ 5-10 ਨਵੇਂ ਵਰਡਸ ਪਾਉਂਦੇ ਹੈਗੇ ਹਾਂ, ਤਾਂ ਦੇਖੋ ਇੱਕ ਮੰਥ ਦੇ ਵਿੱਚ ਬੱਚੇ ਨੂੰ ਕਿੰਨੇ ਵਰਡਸ ਜਿਹੜੇ ਨੇ ਉਹ ਯਾਦ ਵੀ ਹੋਣਗੇ ਅਤੇ ਬੱਚੇ ਨੂੰ ਐਕਸਪਲੋਰ ਹੋਏਗਾ ਉਹ ਵਰਡਸ ਦੇ ਵਿੱਚ। ਪਰ ਜਿਹੜੇ ਬੱਚੇ ਨੂੰ ਆਪਾਂ ਰੀਡ ਹੀ ਨਹੀਂ ਕਰ ਰਹੇ ਹੈਗੇ, ਉਹਨੇ ਜੇ ਇੱਕ ਹਫ਼ਤੇ 'ਚ 10 ਹੀ ਵਰਡ ਸਿੱਖੇ ਨੇ ਅਤੇ ਦੂਸਰੇ ਬੱਚੇ ਨੇ 100 ਵਰਡ ਨੂੰ ਐਕਸਪੀਰੀਅੰਸ ਕੀਤਾ ਹੈਗਾ, ਦੇਖੋ ਉਹਦੇ ਦਿਮਾਗ 'ਚ ਕਿੰਨੀ ਵੋਕੈਬਲਰੀ ਹੋ ਜਾਏਗੀ। ਸੋ ਉਹਦੇ ਨਾਲ ਬਹੁਤ ਫਰਕ ਪੈਂਦਾ ਹੈ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਦਾ। ਸੋ ਬੱਚੇ ਨਾਲ ਜ਼ਿਆਦਾ ਗੱਲਬਾਤ ਕਰਨੀ ਚਾਹੀਦੀ ਹੈ, ਬੱਚੇ ਦਾ ਨਾਲ ਲਿਟਰੇਚਰ ਬਹੁਤ ਜ਼ਿਆਦਾ ਪੜ੍ਹਨਾ ਚਾਹੀਦਾ ਹੈਗਾ। ਉਸ ਤੋਂ ਅੱਗੇ ਅਸੀਂ ਇੱਕ 3rd ਗੱਲ ਕੀਤੀ ਸੀ ਕਿ ਬੱਚੇ ਨਾਲ ਸਾਨੂੰ ਮਿਊਜ਼ਿਕ ਬਹੁਤ ਇੰਜੋਏ ਕਰਨਾ ਚਾਹੀਦਾ। ਹੁਣ ਮਿਊਜ਼ਿਕ ਇੱਥੇ ਬੱਚਿਆਂ ਦੇ ਨਾਲ ਆ ਜਾਂਦਾ ਜਿਹੜੀਆਂ ਛੋਟੀਆਂ ਰਾਈਮਸ ਹੋ ਜਾਂਦੀਆਂ ਨੇ। ਜਦੋਂ ਅਸੀਂ ਬੱਚੇ ਦੇ ਨਾਲ ਕੋਈ ਰਾਈਮਸ ਬੋਲਦੇ ਹੈਗੇ, ਉਹਦੇ ਨਾਲ ਜਿੱਥੇ ਬੱਚੇ ਦੀ ਜਿਹੜੀ ਟੰਗ ਹੈਗੀ, ਜ਼ੁਬਾਨ ਹੈਗੀ, ਉਹਨੂੰ ਟੰਗ ਟਵਿਸਟਰਸ ਬਹੁਤ ਹੁੰਦੇ ਨੇ ਜਿਹਦੇ ਨਾਲ ਬੱਚੇ ਦੀ ਜ਼ੁਬਾਨ ਦੀ ਐਕਸਰਸਾਈਜ਼ ਹੁੰਦੀ ਹੈ। ਹੁਣ ਜਿਵੇਂ ਜੇ ਛੋਟੇ ਬੱਚੇ ਕਈ ਵਾਰੀ ਦੇਖੋ ਯੈਲੋ ਨੂੰ ਹਮੇਸ਼ਾ ਲੈਲੋ ਕਹਿਣਗੇ, ਕਿਉਂਕਿ ਜਿਹੜਾ ਯਾ ਵਾਲਾ ਵਰਡ ਹੈਗਾ ਇਟ ਨੀਡਸ ਲੋਟ ਆਫ ਪ੍ਰੈਕਟਿਸ ਔਰ ਇਹ ਕਾਫੀ ਲੇਟ ਡਿਵੈਲਪ ਹੁੰਦਾ ਹੈਗਾ। ਪਰ ਜਿੰਨਾ ਅਸੀਂ ਬੱਚੇ ਦੇ ਨਾਲ ਬੋਲਦੇ ਹਾਂ, ਚਾਹੇ ਕੋਈ ਵੀ ਰਾਈਮ ਹੈ, ਜਿਵੇਂ ਆਪਾਂ ਲਾਸਟ ਵਾਰੀ ਕਿਹਾ ਸੀ ਮੈਕਡੋਨਲਡ ਵਾਲੀ ਹੈਗੀ ਹੈ ਜਾਂ ਫਾਰਮਰ ਦੀ ਹੈਗੀ ਹੈ,
ਕੋਈ ਕਰਦੇ ਹੋ ਜੈਕ ਐਂਡ ਜਿਲ ਹੈਗੇ ਪੁਰਾਣੀਆਂ ਰਾਈਮਸ ਜਿਹੜੀਆਂ ਹੈਗੀਆਂ ਨੇ ਉਹਦੀ ਫੋਟੋ ਤੁਸੀਂ ਦਿਖਾਉਂਦੇ ਹੋ ਦੈਨ ਯੂ ਐਕਸਪਲੇਨ ਦ ਹੋਲ ਸਟੋਰੀ ਹੈ ਨਾ ਜਿਵੇਂ ਫਾਰਮ ਦੀ ਕੋਈ ਪੋਇਮ ਤੁਸੀਂ ਸਿਖਾਉਂਦੇ ਹੈਗੇ ਉਹਦੇ ਵਿੱਚ ਕਿੰਨਾ ਕੁਛ ਆ ਜਾਂਦਾ ਕਿੰਨੀ ਮਸ਼ੀਨਰੀ ਹੈਗੀ ਆ ਕਿੰਨੇ ਐਨੀਮਲਸ ਹੈਗੇ ਨੇ ਕਿੰਨੀਆਂ ਕ੍ਰੋਪਸ ਹੈਗੀਆਂ ਨੇ ਕਿੰਨੇ ਕਲਰਸ ਨੇ ਕਿੰਨੀ ਕਾਊਂਟਿੰਗ ਹੈ ਬੱਚੇ ਦੀ ਦੇਖੋ ਕਿੰਨੀ ਜ਼ਿਆਦਾ ਐਕਸਪੀਰੀਅੰਸ ਵਾਈਡ ਹੋ ਰਿਹਾ ਕਿ ਫਾਰਮ ਲੁਕਸ ਲਾਈਕ ਦਿਸ ਹੈ ਨਾ ਨਹੀਂ ਤਾਂ ਆਮ ਵਾਰੀ ਕਈ ਵਾਰੀ ਬੱਚਿਆਂ ਨੂੰ ਪੁੱਛੋ ਤਾਂ ਉਹਨਾਂ ਨੂੰ ਲੱਗਦਾ ਕਿ ਆਪਾਂ ਜਿਹੜਾ ਘਰ ਦੇ ਵਿੱਚ ਮਿਲਕ ਯੂਜ ਕਰਦੇ ਹਾਂ ਕਿੱਥੋਂ ਆਉਂਦਾ ਦਿਲ ਸੇਫ ਫਰੋਮ ਦ ਸੁਪਰ ਮਾਰਕੀਟ ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਨਹੀਂ ਹੋਇਆ ਉਹਨਾਂ ਨੇ ਐਕਸਪਲੋਰ ਨਹੀਂ ਕੀਤਾ ਹੈਗਾ ਕਿ ਇਹ ਚੀਜ਼ ਬਣਦੀ ਕਿੱਥੋਂ ਕਿੱਥੋਂ ਆਉਂਦੀ ਹੈਗੀ ਹੈ ਸੋ ਜਿੰਨਾ ਅਸੀਂ ਬੱਚੇ ਨੂੰ ਸਟੋਰੀਜ਼ ਪੜ੍ਹਾਂਗੇ ਜਾਂ ਜਿਹੜਾ ਅਸੀਂ ਗੱਲ ਕਰ ਰਹੇ ਹਾਂ ਕਿ ਬੱਚਿਆਂ ਦੇ ਨਾਲ ਪੋਇਮਸ ਨੂੰ ਰਾਈਮਸ ਨੂੰ ਜਿੰਨਾ ਅਸੀਂ ਇੰਜੋਏ ਕਰਦੇ ਹਾਂ ਉਹਨਾਂ ਦੇ ਸਾਹਮਣੇ ਚਾਹੇ ਸਾਨੂੰ ਪਤਾ ਵੀ ਉਹ ਸਾਡੇ ਲਈ ਬੜੀ ਪੁਰਾਣੀ ਗੱਲ ਹੈ ਜਾਂ ਛੋਟੀ ਛੋਟੀ ਚੀਜ਼ ਹੈਗੀ ਹੈ ਪਰ ਅਸੀਂ ਉਹਨੂੰ ਜਦੋਂ ਬੋਲਦੇ ਹਾਂ ਰਿਦਮ 'ਚ ਬੋਲਦੇ ਉਹਦੇ ਨਾਲ ਬੱਚੇ ਦੇ ਅੰਦਰ ਜਿਹੜੀ ਲੈਂਗੁਏਜ ਦਾ ਰਿਦਮ ਹੈਗਾ ਉਹ ਡਿਵੈਲਪ ਹੁੰਦਾ ਬੱਚੇ ਦੇ ਵਿੱਚ ਜਿਹੜੀ ਵੋਕੈਬਲਰੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਬੱਚੇ ਨੂੰ ਡਿਫਰੈਂਟ ਡਿਫਰੈਂਟ ਟੋਪਿਕਸ ਦੇ ਉੱਤੇ ਤੁਸੀਂ ਰਾਈਮਸ ਪੜ੍ਹਦੇ ਹੋ ਔਰ ਕਿੰਨਾ ਐਕਸਪੀਰੀਅੰਸ ਹੁੰਦਾ ਹੈਗਾ ਇਹ ਚੀਜ਼ ਨੂੰ ਆਪਾਂ ਪਿਛਲੀ ਵਾਰੀ ਵੀ ਜਿਹੜਾ ਹੈਗਾ ਇਹ ਡਿਸਕਸ ਕੀਤਾ ਸੀਗਾ ਜਿਹੜੀ ਚੌਥਾ ਟੋਪ ਅਸੀਂ ਲੈਣੀ ਹੈਗੀ ਟਿਪ ਕਿ ਜਦੋਂ ਆਪਾਂ ਬੱਚਿਆਂ ਨੂੰ ਸਟੋਰੀ ਬੁੱਕਸ ਪੜ੍ਹਦੇ ਹੈਗੇ ਹਾਂ ਪਹਿਲਾਂ ਬੱਚੇ ਨੂੰ ਸਿਰਫ ਤੁਸੀਂ ਸਟੋਰੀ ਬੁੱਕ ਦੇ ਆ ਪਿਕਚਰਸ ਸਾਰੀਆਂ ਦਿਖਾ ਦਿਓ ਕਿ ਟੁਡੇ ਜਿਹੜੇ ਅੱਜ ਆਪਾਂ ਇਹਦੇ ਬਾਰੇ ਸਟੋਰੀ ਪੜ੍ਹਾਂਗੇ ਔਰ ਇੱਥੇ ਜਿਹੜੀਆਂ ਲਾਇਬ੍ਰੇਰੀਜ਼ ਦੇ ਵਿੱਚ ਇੰਨੀਆਂ ਕੁ ਜ਼ਿਆਦਾ ਸਟੋਰੀ ਬੁੱਕਸ ਹੈਗੀਆਂ ਨੇ ਔਰ ਵੀ ਆਰ ਸੋ ਲੱਕੀ ਕਿ ਅਸੀਂ ਕਿੰਨੀਆਂ ਕਿੰਨੀਆਂ ਸਟੋਰੀ ਬੁੱਕਸ ਜਿਹੜੀਆਂ ਹੈਗੀਆਂ ਨੇ ਉਹ ਬੋਰੋ ਕਰਕੇ ਲਿਆ ਸਕਦੇ ਹਾਂ ਜੀ ਸੋ ਬੱਚੇ ਨੂੰ ਪਹਿਲਾਂ ਅਸੀਂ ਸਟੋਰੀ ਬੁੱਕ ਦਿਖਾ ਦਿੰਦੇ ਹਾਂ ਫਿਰ ਬੱਚਾ ਸਾਨੂੰ ਪੁੱਛੇਗਾ ਕਿ ਅੱਜ ਆਪਾਂ ਮਤਲਬ ਜਦੋਂ ਅਸੀਂ ਰੂਟੀਨ 'ਚ ਪਾ ਦਿੰਦੇ ਹਾਂ ਬੱਚੇ ਨੂੰ ਪਤਾ ਹੁੰਦਾ ਕਿ ਮੈਂ ਸੌਣ ਤੋਂ ਪਹਿਲਾਂ ਸਟੋਰੀ ਅੱਜ ਮੈਨੂੰ ਫਿਰ ਬੱਚਾ ਤੁਹਾਨੂੰ ਪੁੱਛਣ ਲੱਗ ਜਾਂਦਾ ਕਿ ਅੱਜ ਕਿਹੜੀ ਸਟੋਰੀ ਆਪਾਂ ਪੜ੍ਹਨੀ ਹੈ ਜਾਂ ਬੱਚਾ ਤੁਹਾਨੂੰ ਕਹੇਗਾ ਕਿ ਮੈਂ ਸੌਣਾ ਹੈਗਾ ਮੇਰੀ ਸਟੋਰੀ ਦਾ ਟਾਈਮ ਹੋ ਗਿਆ ਜਦੋਂ ਆਪਾਂ ਇੱਕ ਰੂਟੀਨ ਬਣਾ ਦਿੰਦੇ ਹਾਂ ਬੱਚੇ ਦਾ ਸੋ ਉਸ ਤੋਂ ਬਾਅਦ ਪਹਿਲਾਂ ਅਸੀਂ ਉਹਨੂੰ ਸਾਰੀਆਂ ਪਿਕਚਰਸ ਦਿਖਾ ਦਿੰਦੇ ਹਾਂ ਬੁੱਕ ਦੇ ਵਿੱਚੋਂ ਫਿਰ ਬੱਚੇ ਨੂੰ ਅਸੀਂ ਟਾਈਮ ਦਿੰਦੇ ਹਾਂ ਕਿ ਉਹ ਤੁਹਾਨੂੰ ਪੁੱਛੇ ਕਿ ਇਹਦੇ ਵਿੱਚ ਪਿਕਚਰ 'ਚ ਕੀ ਹੈਗਾ ਇਹਦੇ ਵਿੱਚ ਪਿਕਚਰ 'ਚ ਕੀ ਹੈਗਾ ਦੈਨ ਵੀ ਨੀਡ ਟੋਟਲ ਪੇਸ਼ੈਂਸ ਕਿ ਅਸੀਂ ਬੱਚੇ ਨੂੰ ਪੂਰਾ ਇਹ ਨਹੀਂ ਹੈਗਾ ਕਿ ਸਟੋਰੀ ਪੜ੍ਹਨ ਲਈ ਸਾਡੇ ਕੋਲ 5 ਹੀ ਮਿੰਟ ਹੋਣ ਜੇ ਬੱਚਾ 10-15 ਮਿੰਟ 20 ਮਿੰਟ ਲਾਉਂਦੇ ਹਾਂ ਅਸੀਂ ਉਹਨਾਂ ਬੱਚੇ ਦੀ ਜਿਹੜੀਆਂ ਕਮਿਊਨੀਕੇਸ਼ਨ ਹੈ ਤੁਸੀਂ ਉਹਦਾ ਜਵਾਬ ਦਿੰਦੇ ਹੋ ਕੁਸਚਨ ਪੁੱਛਦਾ ਔਰ ਕੁਸਚਨ ਪੁੱਛਣਾ ਵੀ ਇੱਕ ਬਹੁਤ ਵੱਡਾ ਆਰਟ ਹੈਗਾ ਹੁਣ ਕਈ ਵਾਰੀ ਆਪਾਂ ਦੇਖੋ ਵੱਡੇ ਲੋਕ ਵੀ ਹੁੰਦੇ ਨੇ ਉਹਨਾਂ ਨੂੰ ਦੇ ਡੋਂਟ ਨੋ ਹਾਊ ਟੂ ਆਸਕ ਅ ਕੁਸਚਨ ਔਰ ਹਾਊ ਟੂ ਆਸਕ ਅ ਸਪੈਸੀਫਿਕ ਕੁਸਚਨ ਕਿਉਂਕਿ ਉਹ ਲੈਂਗੁਏਜ ਜਿਹੜੀਆਂ ਜਾਂ ਕਮਿਊਨੀਕੇਸ਼ਨ ਸਕਿੱਲਸ ਜਿਹੜੀਆਂ ਸਾਨੂੰ ਕਈ ਵਾਰੀ ਨਹੀਂ ਉਨੀਆਂ ਡਿਵੈਲਪ ਹੋਈਆਂ ਹੁੰਦੀਆਂ ਪਰ ਛੋਟੇ ਬੱਚੇ ਨੂੰ ਆਪਾਂ ਦੱਸਦੇ ਹਾਂ ਕਿ ਨਹੀਂ ਕੁਸਚਨ ਇੱਦਾਂ ਪੁੱਛੀ ਤਾਂ ਕਿੰਨੀ ਚੀਜ਼ ਤੁਸੀਂ ਉਹਦੇ ਨਾਲ ਡਿਵੈਲਪ ਕਰ ਰਹੇ ਹੋ ਕਮਿਊਨੀਕੇਸ਼ਨ ਸਕਿੱਲ ਦੇ ਨਾਲ ਫਿਰ ਤੁਸੀਂ ਸਟੋਰੀ ਰੀਡ ਕਰਦੇ ਹੋ ਫਿਰ ਤੁਸੀਂ ਕਹਿੰਦੇ ਹੋ ਕਿ ਉਹਦੇ ਵਿੱਚ ਜਿਹੜਾ ਕਿਹੜੇ ਕਿਹੜੇ ਕੈਰੈਕਟਰ ਸੀਗੇ ਕਿਹੜੀਆਂ ਕਿਹੜੀਆਂ ਇਲਸਟ੍ਰੇਸ਼ਨ ਸੀਗੀਆਂ ਉਹ ਕੈਰੈਕਟਰ ਦੇ ਜਿਵੇਂ ਉਹਦੇ ਨਾਲ ਤੁਸੀਂ ਇਮੋਸ਼ਨਸ ਰਿਲੇਟ ਕਰ ਸਕਦੇ ਹੋ ਕਿ ਇਸ ਕੈਰੈਕਟਰ ਦਾ ਕਿਹੜਾ ਇਮੋਸ਼ਨ ਸੀਗਾ ਹੈਪੀ ਕੈਰੈਕਟਰ ਸੀਗਾ ਐਂਗਰੀ ਕੈਰੈਕਟਰ ਸੀਗਾ ਡੇਂਜਰਸ ਕੈਰੈਕਟਰ ਸੀਗਾ ਤੁਸੀਂ ਉਹ ਸਾਰੀਆਂ ਚੀਜ਼ਾਂ ਨੂੰ ਨਾਲ ਨਾਲ ਬੋਲਦੇ ਹੋ ਅਤੇ ਬੱਚਾ ਇਹ ਪੂਰਾ ਇੰਟਰਸਟ ਲਏਗਾ ਅਤੇ ਜੇ ਮਤਲਬ ਤੁਸੀਂ ਬੱਚੇ ਨੂੰ ਆਪ ਨਾਲ ਲਾਇਬ੍ਰੇਰੀ ਲੈ ਕੇ ਜਾਂਦੇ ਹੋ ਬੱਚਾ ਆਪਣੀਆਂ ਬੁੱਕਸ ਆਪ ਚੂਜ਼ ਕਰਦਾ ਆ ਫਿਰ ਤੁਹਾਨੂੰ ਬੱਚੇ ਦੇ ਇੰਟਰਸਟ ਪਤਾ ਲੱਗਣ ਲੱਗ ਜਾਂਦੇ ਨੇ ਹੁਣ ਜਿਵੇਂ ਬੋਇਜ਼ ਜਿਹੜੇ ਹੈਗੇ ਉਹ ਜ਼ਿਆਦਾ ਕਰਕੇ ਜਿਵੇਂ ਟਰੱਕਸ ਹੈਗੇ ਨੇ ਜਾਂ ਟ੍ਰੇਨਸ ਦੀਆਂ ਜਾਂ ਟ੍ਰੈਮਸ ਦੀਆਂ ਜਿਹੜੀਆਂ ਬੁੱਕਸ ਨੇ ਐਰੋਪਲੇਨਸ ਦੀਆਂ ਬੁੱਕਸ ਨੇ ਉਹ ਜ਼ਿਆਦਾ ਚੂਜ਼ ਕਰਨਗੇ ਕਈ ਵਾਰੀ ਲੜਕੀਆਂ ਨੂੰ ਉਹਨਾਂ ਨੂੰ ਜ਼ਿਆਦਾ ਜਿਵੇਂ ਫੇਅਰੀਜ਼ ਵਾਲੀਆਂ ਬੁੱਕਸ ਨੇ ਟੂਥ ਫੇਅਰੀ ਹੈ ਫਰੋਜ਼ਨ ਹੈ ਅਤੇ ਤੁਹਾਨੂੰ ਹੌਲੀ ਹੌਲੀ ਉਹਦੇ ਨਾਲ ਨਾਲ ਬੱਚਿਆਂ ਦੇ ਟੇਸਟ ਜਿਹੜੇ ਹੈਗੇ ਨੇ ਇੰਟਰਸਟ ਜਿਹੜੇ ਨੇ ਉਹ ਬਣਨੇ ਪਤਾ ਲੱਗਣੇ ਸ਼ੁਰੂ ਹੋ ਜਾਂਦੇ ਔਰ ਜਦੋਂ ਵੈਸੇ ਵੀ ਜਦੋਂ ਅਸੀਂ ਬੱਚੇ ਨੂੰ ਛੋਟੇ ਹੁੰਦਿਆਂ ਤੋਂ ਲਾਇਬ੍ਰੇਰੀ ਲਿਜਾਣਾ ਸ਼ੁਰੂ ਕਰਦੇ ਹਾਂ ਦੇ ਡਿਵੈਲਪ ਲਵ ਫੋਰ ਦ ਬੁੱਕਸ ਦੇ ਡਿਵੈਲਪ ਲਵ ਫੋਰ ਰੀਡਿੰਗ ਔਰ ਰੀਡਿੰਗ ਔਰ ਜਾਂ ਬੁੱਕਸ ਤੋਂ ਵੱਡਾ ਦੋਸਤ ਦੁਨੀਆ ਦੇ ਵਿੱਚ ਕਿਸੇ ਦਾ ਕੋਈ ਵੀ ਨਹੀਂ ਹੁੰਦਾ ਕਿਉਂਕਿ ਆਪਾਂ ਕਹਿੰਦੇ ਹਾਂ ਕਿ ਰੀਡਿੰਗ ਜਿਹੜੀ ਹੈਗੀ ਆ ਦੈਟ ਓਪਨਸ ਡੋਰਸ ਟੂ ਦ ਵਰਲਡ ਕਿ ਜਿੰਨੀ ਨੌਲੇਜ ਵਰਲਡ ਦੀ ਹੈਗੀ ਆ ਜਿੰਨੀ ਬੁੱਕਸ ਤੋਂ ਮਿਲਦੀ ਬੁੱਕਸ ਮੀਨਸ ਨੌਲੇਜ ਔਨ ਐਨੀਥਿੰਗ ਹੁਣ ਜਿਵੇਂ ਆਈਪੈਡ ਆ ਜੋ ਵੀ ਹੈ ਸੋ ਕਹਿਣ ਦਾ ਮਤਲਬ ਹੈਗਾ ਕਿ ਛੋਟੇ ਬੱਚੇ ਨੂੰ ਜਦੋਂ ਅਸੀਂ ਲਾਇਬ੍ਰੇਰੀ ਲੈ ਕੇ ਜਾਂਦੇ ਹਾਂ ਉਹ ਆਪਣੀਆਂ ਬੁੱਕਸ ਆਪ ਚੂਜ਼ ਕਰਦਾ ਹੈਗਾ ਔਰ ਫਿਰ ਉਹ ਦੇਖੋ ਬੱਚੇ ਨੇ ਚੂਜ਼ ਕਰਨੀ ਆ ਉਸ ਤੋਂ ਬਾਅਦ ਕਾਊਂਟਰ 'ਤੇ ਆ ਕੇ ਉਹ ਆਪ ਬੁੱਕਸ ਨੂੰ ਜਿਹੜੇ ਇਸ਼ੂ ਕਰਦੇ ਨੇ ਕਿੰਨੀਆਂ ਸਕਿੱਲਸ ਤੁਸੀਂ ਬੱਚੇ ਦੀਆਂ ਡਿਵੈਲਪ ਕਰ ਰਹੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਬੱਚਾ ਤੁਹਾਨੂੰ ਆਪ ਕਹੇਗਾ ਕਿ ਟੁਡੇ ਮੈਂ ਆਹ ਵਾਲੀ ਬੁੱਕ ਤੁਸੀਂ ਮੈਨੂੰ ਪੜ੍ਹ ਕੇ ਦਿਓ ਸੋ ਕੀ ਹੈਗਾ ਕਿ ਕਮਿਊਨੀਕੇਸ਼ਨ ਡਿਵੈਲਪ ਹੋ ਰਹੀ ਹੈਗੀ ਆ ਇਸ ਤੋਂ ਅੱਗੇ ਕੀ ਹੈਗਾ ਕਿ ਜਦੋਂ ਅਸੀਂ ਬੱਚੇ ਨੂੰ ਕੋਈ ਚੀਜ਼ ਰੀਡ ਕਰਦੇ ਹੈਗੇ ਹਾਂ ਫਿਰ ਉਦੋਂ ਸਾਨੂੰ ਇਹ ਕਰਨਾ ਚਾਹੀਦਾ ਵੀ ਨੀਡ ਟੂ ਫੋਲੋ ਦ ਚਾਈਲਡ ਹੈ ਨਾ ਅਸੀਂ ਉਹਨੂੰ
ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਸ ਟਾਈਮ 'ਤੇ ਕਹੀਏ ਕਿ ਨਹੀਂ ਮੈਨੂੰ ਜ਼ਿਆਦਾ ਪਤਾ ਹੈਗਾ, ਫੋਲੋ ਵੋਟ ਯੂਅਰ ਚਾਈਲਡ ਵਾਂਟਸ ਟੂ ਲਰਨ, ਵੋਟ ਯੂਅਰ ਚਾਈਲਡ ਇਜ਼ ਆਸਕਿੰਗ ਯੂ ਅਬਾਊਟ ਦ ਪਿਕਚਰ। ਕਈ ਵਾਰੀ ਕੀ ਹੁੰਦਾ ਕਿ ਅਸੀਂ ਕਹਿੰਦੇ ਕਿ ਨਹੀਂ ਆਹ ਚੀਜ਼ ਹੈ, ਆਹ ਚੀਜ਼ ਨੋ, ਗਿਵ ਟਾਈਮ, ਬੱਚੇ ਨੂੰ ਟਾਈਮ ਦਿਓ ਕਿ ਉਹ ਤੁਹਾਨੂੰ ਕੀ ਪੁੱਛਣਾ ਚਾਹ ਰਿਹਾ ਹੈਗਾ, ਬੱਚਾ ਕੀ ਸਮਝਣਾ ਚਾਹ ਰਿਹਾ ਹੈਗਾ, ਬੱਚਾ ਕਿਸ ਏਰੀਆ ਦੇ ਵਿੱਚ, ਕਿਸ ਡਾਇਰੈਕਸ਼ਨ ਦੇ ਵਿੱਚ ਤੁਹਾਡੇ ਤੋਂ ਨੌਲੇਜ ਮੰਗ ਰਿਹਾ ਹੈਗਾ। ਸੋ ਅਸੀਂ ਬੱਚੇ ਨੂੰ ਉਹਦੇ ਬਾਰੇ ਸਾਰੀ ਨੌਲੇਜ ਦੇਣੀ ਹੈਗੀ ਆ। ਹੁਣ ਕਈ ਵਾਰੀ ਕੀ ਹੁੰਦਾ ਕਿ ਜੇ ਬੱਚੇ ਨੇ ਕੋਈ ਚੀਜ਼ ਗੱਲ ਕਰ ਰਿਹਾ ਆਪਣੇ ਨਾਲ, ਅਤੇ ਆਪਾਂ ਨੂੰ ਪਤਾ ਹੈਗਾ ਕਿ ਬੱਚੇ ਦਾ ਉਹ ਜਿਹੜਾ ਵਰਡ ਹੈਗਾ ਉਹ ਜਾਂ ਤਾਂ ਉਹਨੇ ਪ੍ਰੋਨਾਊਂਸ ਨਹੀਂ ਠੀਕ ਤਰ੍ਹਾਂ ਕੀਤਾ ਜਾਂ ਉਹ ਵਾਲਾ ਵਰਡ ਐਪਰੋਪ੍ਰੀਏਟ ਨਹੀਂ ਹੈਗਾ, ਉਹਦੇ 'ਚ ਆਪਾਂ ਬੱਚੇ ਨੂੰ ਇਹ ਨਹੀਂ ਕਹਿਣਾ ਕਿ ਨਹੀਂ ਇਸ ਤਰ੍ਹਾਂ ਨਹੀਂ ਕਹੀਦਾ, ਇੱਦਾਂ ਕਹੀਦਾ ਹੈਗਾ। ਹੁਣ ਜੇ ਬੱਚੇ ਨੇ ਕੋਈ ਚੀਜ਼ ਕਹੀ ਆ ਜਿਵੇਂ ਆਈ ਲਾਈਕ ਦਿਸ ਲੈ ਲਓ ਫਲਾਵਾ, ਹੈ ਨਾ, ਅਤੇ ਆਪਾਂ ਇਹ ਨਹੀਂ ਕਹਿਣਾ ਕਿ ਲੈ ਲਓ, ਨਹੀਂ ਕਹੀਦਾ, ਯੈਲੋ ਕਹੀਦਾ। ਆਪਾਂ ਉੱਥੇ ਕਹਿੰਦੇ ਯੈਸ ਆਈ ਨੋ ਯੂ ਲਾਈਕ ਦਿਸ ਯੈਲੋ ਫਲਾਵਰ, ਆਈ ਨੋ ਦਿਸ ਇਜ਼ ਅ ਬਿਊਟੀਫੁਲ ਯੈਲੋ ਫਲਾਵਾ, ਹਾਊ ਡੂ ਯੂ ਸੇ ਯੈਲੋ, ਯੈਸ ਯੈਲੋ ਫਲਾਵਰ। ਸੋ ਆਪਾਂ ਬੱਚੇ ਨੂੰ ਡਿਸਕਰੇਜ ਨਹੀਂ ਕੀਤਾ ਕਿ ਤੂੰ ਲੈ ਲਓ ਕਿਆ ਹੈਗਾ, ਇੱਦਾਂ ਥੋੜ੍ਹੀ ਕਹੀਦਾ ਹੈਗਾ, ਆਪਾਂ ਯੈਲੋ ਕਹੀਦਾ, ਪਰ ਆਪਾਂ ਬੱਚੇ ਨੂੰ ਮਾਡਲ ਕਰਕੇ ਦੱਸਦਾ ਹੈਗਾ ਯੈਸ ਦਿਸ ਇਜ਼ ਆ ਯੈਲੋ ਫਲਾਵਾ। ਸੋ ਉਹਦੇ ਨਾਲ ਕੀ ਹੈਗਾ, ਬੱਚਾ ਅਗਲੀ ਵਾਰੀ ਜਦੋਂ ਕੋਈ ਚੀਜ਼ ਤੁਹਾਨੂੰ ਪੁੱਛਣਾ ਚਾਹੇਗਾ, ਬੱਚੇ ਨੂੰ ਇਹ ਨਹੀਂ ਲੱਗੇਗਾ ਕਿ ਜੇ ਮੈਂ ਕੋਈ ਚੀਜ਼ ਗਲਤ ਗਈ ਤਾਂ ਮੈਨੂੰ ਮੇਰੇ ਮੰਮਾ ਜਾਂ ਮੇਰੇ ਪਾਪਾ ਕਹਿਣਗੇ ਕਿ ਤੂੰ ਇੱਥੇ ਗਲਤੀ ਕਰ ਰਿਹਾ ਹੈਗਾ। ਬੱਚੇ ਨੂੰ ਨਹੀਂ ਤੁਸੀਂ ਦੱਸਿਆ ਕਿ ਉਹ ਗਲਤ ਕਰ ਰਿਹਾ ਹੈਗਾ, ਪਰ ਬੱਚੇ ਨੂੰ ਅਸੀਂ ਫਿਰ ਵੀ ਕਰੈਕਟ ਕਰਤਾ, ਪਰ ਵੀ ਹੈਵ ਕਰੈਕਟਡ ਦ ਚਾਈਲਡ ਇਨ ਅ ਵੈਰੀ ਵੈਰੀ ਪੋਜ਼ਿਟਿਵ ਐਂਡ ਇਨਕਰੇਜਿੰਗ ਵੇ, ਕਿ ਬੱਚੇ ਨੂੰ ਤੁਸੀਂ ਮਾਡਲ ਕਰਤਾ ਕਿ ਨਹੀਂ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਕਰਨਾ ਹੈਗਾ। ਔਰ ਸੈਕਿੰਡ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਆਪਾਂ ਲੀਡ ਲੈਣੀ, ਮਤਲਬ ਬੱਚੇ ਨੂੰ ਲੀਡ ਕਰਨ ਦੇਣਾ ਹੈਗਾ ਕਿ ਬੱਚਾ ਤੁਹਾਨੂੰ ਕੀ ਪੁੱਛ ਰਿਹਾ ਹੈਗਾ, ਬੱਚਾ ਕੀ ਜਾਣਨਾ ਚਾਹ ਰਿਹਾ ਹੈਗਾ, ਉਹਦੀ ਸਾਰੀ ਪੇਸ਼ੈਂਸ ਦੇ ਨਾਲ ਅਸੀਂ ਪ੍ਰੋਪਰ ਜਿਹੜਾ ਬੱਚੇ ਨੂੰ ਜਵਾਬ ਦੇਣੇ ਹੈ। ਅਤੇ ਔਰ ਜੇ ਹੋ ਸਕੇ ਤਾਂ ਇਸ ਟਾਈਮ 'ਤੇ ਸਾਨੂੰ ਜਿਹੜੇ ਫੋਨਸ ਵਗੈਰਾ ਨੇ ਉਹ ਨਹੀਂ ਲੈਣੇ ਚਾਹੀਦੇ, ਕਿਉਂਕਿ ਜਿੰਨੀ ਇਹ ਸਾਡੀ 1-to-1 ਟਾਈਮ ਹੈਗਾ ਬੱਚੇ ਲਈ, ਅਸੀਂ ਕੱਢਣਾ ਹੈਗਾ ਚਾਹੇ 10 ਮਿੰਟ ਨੇ, 5 ਮਿੰਟ ਨੇ, 15 ਮਿੰਟ ਨੇ, ਇਹ ਸਾਰਾ ਸਾਡਾ ਬੱਚੇ ਦੇ ਨਾਲ ਪੂਰਾ ਜਿਹੜਾ ਟਾਈਮ ਅਸੀਂ ਉਹਨੂੰ ਦੇਣਾ ਹੈਗਾ। ਔਰ ਇਸ ਟਾਈਮ 'ਤੇ ਜਿਵੇਂ ਸ਼ਾਮ ਨੂੰ ਆਪਾਂ ਰੀਡ ਕਰਦੇ ਹਾਂ, ਬੈਡ ਟਾਈਮ ਸਟੋਰੀ ਰੀਡ ਕਰਦੇ ਹਾਂ, ਆਪਾਂ ਬੱਚੇ ਤੋਂ ਪਹਿਲਾਂ ਪੁੱਛ ਵੀ ਸਕਦੇ, ਜਿਹੜੇ ਬੱਚੇ ਜਿਵੇਂ ਕਿੰਡਰਗਾਰਟਨ ਜਾਂਦੇ ਨੇ, ਪ੍ਰਾਇਮਰੀ ਸਕੂਲਸ ਦੇ ਵਿੱਚ ਜਾਂਦੇ ਨੇ, ਅਤੇ ਆਪਾਂ ਸਾਰਾ ਉਹਨਾਂ ਨਾਲ ਗੱਲਬਾਤ ਕਿਹੜੇ ਸਕੂਲ ਦੇ ਵਿੱਚ ਕੀ ਕੀਤਾ ਸੀਗਾ, ਕਿਹੜੀ ਚੀਜ਼ ਕਰਕੇ ਬਹੁਤ ਮਜ਼ਾ ਆਇਆ ਸੀ, ਕੋਈ ਇਹੋ ਜਿਹੀ ਵੀ ਚੀਜ਼ ਸੀ ਜਿਹੜੀ ਨਹੀਂ ਅੱਛੀ ਲੱਗੀ। ਜਿਵੇਂ ਹੁਣ ਕਈ ਬੱਚੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਜਿਵੇਂ ਮੈਥਸ ਦੀ ਪ੍ਰੋਬਲਮ ਆ ਰਹੀ ਹੈ ਜਾਂ ਕਿਸੇ ਚੀਜ਼ ਦੀ ਵੀ ਪ੍ਰੋਬਲਮ ਆ ਰਹੀ ਹੈ, ਤੁਸੀਂ ਉਹਨਾਂ ਨੂੰ ਪੁੱਛਦੇ ਹੋ ਕਿ ਕਿਹੜੀ ਚੀਜ਼ ਅੱਜ ਔਖੀ ਲੱਗੀ ਸੀ, ਅਤੇ ਬੱਚਾ ਤੁਹਾਨੂੰ ਦੱਸਦਾ ਕਿ ਆਹ ਮੈਨੂੰ ਡਿਫੀਕਲਟ ਲੱਗਾ ਸੀ, ਦੈਨ ਵੀ ਨੀਡ ਟੂ ਨੋ ਕਿ ਬੱਚੇ ਨੂੰ ਉਹ ਚੀਜ਼ ਦੀ ਡਿਫੀਕਲਟੀ ਕਿਉਂ ਆ ਰਹੀ ਹੈਗੀ ਹੈ। ਸੋ ਉਹ 1-to-1 ਜਿਹੜਾ ਕੁਆਲਿਟੀ ਟਾਈਮ ਅਸੀਂ ਬੱਚੇ ਨੂੰ ਦੇ ਰਹੇ ਹੈਗੇ, ਉਹਦੇ ਨਾਲ ਸਾਨੂੰ ਬੱਚੇ ਦੀਆਂ ਸਟਰੈਂਥਸ ਜਾਂ ਬੱਚੇ ਨੂੰ ਕਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਜਾਂ ਲੰਚ ਟਾਈਮ 'ਤੇ ਬੱਚਾ ਖੁਸ਼ ਨਹੀਂ ਹੈਗਾ, ਕਿਉਂ ਖੁਸ਼ ਨਹੀਂ ਹੈਗਾ, ਕਿ ਉਹਨੂੰ ਕੋਈ ਮਤਲਬ ਇਸ ਤਰ੍ਹਾਂ ਦਾ ਦੂਸਰਾ ਬੱਚਾ ਹੈਗਾ ਜਿਹੜਾ ਉਹਨੂੰ ਅੱਛੀ ਤਰ੍ਹਾਂ ਟ੍ਰੀਟ ਨਹੀਂ ਕਰ ਰਿਹਾ ਹੈਗਾ, ਜਾਂ ਉਹਨੂੰ ਕੋਈ ਉਹੋ ਜਿਹੀ ਲੈਂਗੁਏਜ ਯੂਜ਼ ਕਰ ਰਿਹਾ ਕਿ ਤੁਹਾਡਾ ਬੱਚਾ ਲੰਚ ਟਾਈਮ 'ਤੇ ਜਦੋਂ ਬਾਹਰ ਓਪਨ ਦੇ ਵਿੱਚ ਬੱਚੇ ਖੇਲ ਰਹੇ ਨੇ, ਬੱਚਾ ਖੁਸ਼ ਨਹੀਂ ਹੈਗਾ, ਉਹਨੂੰ ਕੋਈ ਪ੍ਰੋਬਲਮ ਆ ਰਹੀ ਹੈ, ਉਹ ਵੀ ਤੁਹਾਨੂੰ ਉਸ ਟਾਈਮ ਪਤਾ ਲੱਗ ਜਾਣੀ ਹੈ। ਸੋ ਉਹਦੇ ਨਾਲ ਕੀ ਹੁੰਦਾ ਕਿ ਬੱਚੇ ਨੂੰ, ਇੱਕ ਬੱਚੇ ਨੂੰ ਉਸ ਟਾਈਮ 'ਤੇ ਜਿੰਨਾ ਅਸੀਂ ਪੋਜ਼ਿਟਿਵ ਹਾਂ, ਜਿੰਨਾ ਅਸੀਂ ਕਲੋਜ਼ਲੀ ਬੱਚੇ ਨਾਲ ਗੱਲ ਕਰ ਰਹੇ ਹਾਂ, ਜਿੰਨਾ ਅਸੀਂ ਉਹਨੂੰ ਇਨਕਰੇਜ ਕਰ ਰਹੇ ਹਾਂ ਕਿ ਓਪਨਲੀ ਤੁਹਾਡੇ ਨਾਲ ਗੱਲ ਕਰੇ, ਉਹਦੇ ਨਾਲ ਕੀ ਹੈ, ਬੱਚੇ ਦਾ ਤੁਸੀਂ ਟਰੱਸਟ ਡਿਵੈਲਪ ਕਰ ਰਹੇ ਹੈਗੇ ਹੋ ਕਿ ਕੋਈ ਵੀ ਗੱਲ ਹੈ ਜਿਹੜੀ ਬੱਚੇ ਦੀ ਚੰਗੀ ਹੈ ਮਾੜੀ ਹੈ, ਬੱਚਾ ਤੁਹਾਡੇ ਨਾਲ ਗੱਲ ਕਰ ਰਿਹਾ, ਜਿੱਥੇ ਤੁਹਾਨੂੰ ਉਹਦੀ ਸਟਰੈਂਥਸ ਦਾ, ਵੀਕਨੈਸਿਸ ਦਾ, ਡਿਫੀਕਲਟੀਜ਼ ਦਾ ਪਤਾ ਲੱਗ ਰਿਹਾ, ਬੱਚੇ ਦਾ ਟਰੱਸਟ ਡਿਵੈਲਪ ਹੋ ਰਿਹਾ ਤੁਹਾਡੇ ਨਾਲ, ਬੱਚੇ ਨੂੰ ਲੱਗਦਾ ਕਿ ਨਹੀਂ, ਆਈ ਕੈਨ ਡਿਸਕਸ ਵਿਦ ਮਾਮ ਔਰ ਡੈਡ ਐਟ ਹੋਮ ਜਿਹੜੀ ਵੀ ਮੇਰੀ ਪ੍ਰੋਬਲਮ ਹੈ। ਔਰ ਜਦੋਂ ਛੋਟੇ ਹੁੰਦਿਆਂ 'ਚ ਇਹ ਟਰੱਸਟ ਬੱਚੇ ਦਾ ਬਣ ਜਾਂਦਾ ਹੈ, ਉਹ ਫਿਰ ਟੀਨੇਜ ਦੇ ਵਿੱਚ ਜਾ ਕੇ ਬੱਚਿਆਂ ਨੂੰ ਪਤਾ ਹੁੰਦਾ ਕਿ ਕੋਈ ਵੀ ਪ੍ਰੋਬਲਮ ਮੈਨੂੰ ਆਏਗੀ ਤਾਂ ਮੇਰੇ ਪੇਰੈਂਟਸ ਨਾਲ ਮੈਂ ਡਿਸਕਸ ਕਰ ਸਕਦਾ ਐਂਡ ਦੇ ਵਿਲ ਅੰਡਰਸਟੈਂਡ ਮੀ। ਪਰ ਜਦੋਂ ਛੋਟੇ ਹੁੰਦੇ ਜੀ ਆਪਾਂ ਜ਼ਿਆਦਾ ਟੋਕਾ ਟੁਕਾਈ ਕਰਨ ਲੱਗ ਜਾਂਦੇ ਹਾਂ, ਫਿਰ ਬੱਚਾ ਵਿਦਡਰੋ ਕਰਨਾ ਸ਼ੁਰੂ ਕਰ ਦਿੰਦਾ, ਉਹਨੂੰ ਲੱਗਦਾ ਕਿ ਦੇ ਵੋਂਟ ਅੰਡਰਸਟੈਂਡ ਮੀ ਪਰ ਦੇ ਵਿਲ ਟੈਲ ਮੀ ਆਫ ਕਿ ਨਹੀਂ ਤੇਰੀ ਗਲਤੀ ਹੋਣੀ ਹੈ ਨਾ। ਸੋ ਇਹ ਚੀਜ਼ਾਂ ਬਹੁਤ ਦੂਰ ਤੱਕ ਜਾਂਦੀਆਂ ਨੇ ਜਿਹੜੀਆਂ ਛੋਟੇ ਹੁੰਦਿਆਂ ਡਿਵੈਲਪ ਹੋ ਜਾਂਦੀਆਂ, ਅਤੇ ਜਿੰਨੀਆਂ ਸਟਰੋਂਗ ਫਾਊਂਡੇਸ਼ਨ ਅਸੀਂ ਉਦੋਂ ਬੱਚੇ ਨਾਲ ਬਣਾ ਲੈਂਦੇ ਹਾਂ,
ਉਦੋਂ ਉਹ ਬਹੁਤ ਵਧੀਆ ਰਹਿੰਦੀ ਹੈ ਅਤੇ ਇਹਦੇ ਨਾਲ ਕਮਿਊਨੀਕੇਸ਼ਨ ਜਿਹੜੀਆਂ ਸਾਡੀਆਂ ਚੀਜ਼ਾਂ ਨੇ ਉਹ ਵੀ ਬਹੁਤ ਜ਼ਿਆਦਾ ਡਿਵੈਲਪ ਹੁੰਦੀਆਂ ਨੇ। ਹੁਣ ਮੈਂ ਅੱਜ ਕਈ ਵਾਰੀ ਜਿਹੜੇ ਜਿਸ ਤਰ੍ਹਾਂ ਛੋਟੇ 5 ਸਾਲ ਦੇ ਬੱਚੇ ਨੇ ਉਹਨਾਂ ਦੇ ਜਿਹੜੇ ਰੀਡਰਸ ਹੁੰਦੀਆਂ ਨੇ ਉਹ ਬਹੁਤ ਛੋਟੇ ਛੋਟੀਆਂ ਰੀਡਰਸ ਹੁੰਦੀਆਂ ਨੇ ਜਿਹੜੇ ਬੱਚੇ ਘਰ ਲੈ ਕੇ ਆਉਂਦੇ ਨੇ। ਔਰ ਕਈ ਵਾਰੀ ਮੈਨੂੰ ਕਈ ਵੀ ਲੋਕ ਪੁੱਛਦੇ ਨੇ ਕਿ ਜਿਹੜੇ ਰੀਡਰ ਲੈ ਕੇ ਆਉਂਦੇ ਨੇ ਘਰ ਬੱਚਾ ਆਪਣੀ ਰੀਡਿੰਗ ਬੁੱਕ ਲੈ ਕੇ ਆਉਂਦੇ ਨੇ, ਉਹ ਤਾਂ ਛੋਟੀ ਜਿਹੀ ਹੁੰਦੀ, ਉਹ ਤਾਂ 2 ਮਿੰਟ 'ਚ ਹੀ ਖਤਮ ਹੋ ਜਾਂਦੀ ਹੈ ਅਤੇ ਉਹਦੇ 'ਚ ਤਾਂ ਕੋਈ ਪੜ੍ਹਾਈ ਨਹੀਂ ਹੁੰਦੀ। ਪਰ ਮੈਂ ਸਿਰਫ ਅੱਜ ਥੋੜ੍ਹਾ ਜਿਹਾ ਇਹ ਵੀ ਥੋੜ੍ਹਾ ਜਿਹਾ ਐਕਸਪਲੇਨ ਕਰਨਾ ਚਾਹੁੰਦੀ ਸੀਗੀ ਕਿ ਜਦੋਂ ਅਸੀਂ ਕੋਈ ਜਦੋਂ ਬੱਚਾ ਰੀਡਰ ਘਰ ਲੈ ਕੇ ਆਉਂਦਾ ਹੈਗਾ ਉਹਦੇ ਨਾਲ ਵੀ ਅਸੀਂ ਕਿੰਨੀਆਂ ਕਮਿਊਨੀਕੇਸ਼ਨ ਜਿਹੜੀ ਉਹਦੀ ਹੈ ਉਹਨੂੰ ਡਿਵੈਲਪ ਕਰ ਸਕਦੇ ਹੈਗੇ। ਸੋ ਪਹਿਲਾਂ ਬੱਚਾ ਬੁੱਕ ਲੈ ਕੇ ਆਇਆ, ਤੁਸੀਂ ਬੱਚੇ ਨੂੰ ਵੈਸੇ ਪੁੱਛੋ ਕਿ ਅੱਛਾ ਅੱਜ ਇਹ ਵਾਲੀ ਬੁੱਕ ਹੈਗੀ ਆ, ਤੁਹਾਨੂੰ ਅੱਛੀ ਲੱਗੀ, ਕਿਉਂ ਅੱਛੀ ਲੱਗੀ, ਪਹਿਲਾਂ ਅਸੀਂ ਸਾਰੇ ਕੁਐਸਚਨ ਬੱਚੇ ਨੂੰ ਪੁੱਛਦੇ ਹੈਗੇ। ਇਹ ਬੁੱਕ ਦੇ ਵਿੱਚ ਕਹੋ ਕਿ ਮੈਂ ਤਾਂ ਬੁੱਕ ਪੜ੍ਹੀ ਨਹੀਂ ਹੈਗੀ, ਮੈਨੂੰ ਪਤਾ ਨਹੀਂ ਬੁੱਕ ਦੇ ਵਿੱਚ ਕੀ ਹੈ, ਤੁਸੀਂ ਪਹਿਲਾਂ ਮੈਨੂੰ ਦੱਸੋ ਕਿ ਬੁੱਕ ਦੇ ਵਿੱਚ ਕੀ ਸੀਗਾ। ਦੈਨ ਯੂ ਕੈਨ ਸੀ ਕਿ ਬੱਚੇ ਨੂੰ ਕਿੰਨੀਆਂ ਗੱਲਾਂ ਯਾਦ ਨੇ ਜਿਹੜੀਆਂ ਉਹਨਾਂ ਨੇ ਕਲਾਸ ਦੇ ਵਿੱਚ ਪੜ੍ਹੀਆਂ। ਓਕੇ, ਫਿਰ ਬੁੱਕ ਦੇ ਵਿੱਚ ਕਿਹੜੇ ਕਿਹੜੇ ਐਨੀਮਲਸ ਸੀਗੇ, ਉਹਨਾਂ ਵਿੱਚੋਂ ਤੁਹਾਡਾ ਫੇਵਰੇਟ ਕਿਹੜਾ ਸੀਗਾ, ਉਹ ਕਿਉਂ ਫੇਵਰੇਟ ਹੈਗਾ। ਓਕੇ, ਜਦੋਂ ਆਪਾਂ ਜ਼ੂ ਜਾਵਾਂਗੇ ਆਪਾਂ ਉਹ ਵਾਲਾ ਐਨੀਮਲ ਦੇਖਾਂਗੇ। ਫਿਰ ਤੁਸੀਂ ਇਸ ਬੁੱਕ ਦੇ ਵਿੱਚ ਦੱਸਿਆ ਕਿ ਉਹ ਐਨੀਮਲ ਕੀ ਖਾਂਦਾ, ਉਹਦੇ ਬੇਬੀਜ਼ ਨੂੰ ਕੀ ਕਹਿੰਦੇ ਨੇ, ਉਹਦੇ ਬੱਚਿਆਂ ਨੂੰ ਕੀ ਕਿਹਾ ਜਾਂਦਾ। ਹੁਣ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਤਾਂ ਘੋੜੇ ਦਾ ਬੱਚਾ ਨੂੰ ਆਪਾਂ ਘੋੜੇ ਦਾ ਬੱਚਾ ਕਹਿ ਦਿੰਦੇ ਹਾਂ, ਬਿੱਲੀ ਦਾ ਬੱਚਾ ਕਹਿ ਦਿੰਦੇ ਹਾਂ, ਬਲੂੰਗੜਾ ਵੀ ਕਹਿ ਦਿੰਦੇ ਹਾਂ। ਪਰ ਹੁਣ ਆਪਾਂ ਅੰਗਰੇਜ਼ੀ ਦੇ ਵਿੱਚ ਹਰ ਇੱਕ ਐਨੀਮਲ ਦਾ ਸਪੈਸੀਫਿਕ ਇੱਕ ਨੇਮ ਹੈਗਾ। ਸੋ ਉਹ ਵੀ ਮਤਲਬ ਉਹ ਵੀ ਇੱਕ ਕਮਿਊਨੀਕੇਸ਼ਨ ਹੀ, ਆਪਾਂ ਵੋਕੈਬਲਰੀ ਸਾਡੀ ਡਿਵੈਲਪ ਹੋ ਰਹੀ ਹੈ। ਉਸ ਤੋਂ ਬਾਅਦ ਬੱਚੇ ਨਾਲ ਪੂਰੀ ਗੱਲ ਕਰ ਰਹੇ, ਉਸ ਤੋਂ ਬਾਅਦ ਤੁਸੀਂ ਹੁਣ ਕਈ ਬੱਚੇ ਉਹਨਾਂ ਨੂੰ ਰੀਡਿੰਗ ਮਤਲਬ ਨਹੀਂ ਚੰਗੀ ਲੱਗਦੀ, ਦੈਨ ਵੀ ਕੈਨ ਟੇਕ ਟੇਨ, ਜਿਵੇਂ ਬੱਚਾ ਕਹਿੰਦਾ ਮੈਂ ਕਲਾਸ 'ਚ ਵੀ ਪੜ੍ਹੀ ਸੀ ਮੈਂ ਦੁਬਾਰਾ ਨਹੀਂ ਪੜ੍ਹਨੀ ਹੈਗੀ, ਆਪਾਂ ਕਹਿ ਦਿੰਦੇ ਹਾਂ ਕਿ ਓਕੇ ਮੈਂ ਤਾਂ ਪੜ੍ਹੀ ਨਹੀਂ ਹੋਈ, ਓਕੇ ਆਲ ਸਟਾਰਟ, ਆਲ ਟੇਕ ਅ ਫਸਟ ਟੇਨ, ਫਿਰ ਤੁਹਾਡੀ ਟੇਨ ਆ। ਸੋ ਇੱਕ ਪੇਜ ਮੈਂ ਪੜ੍ਹੂੰਗੀ, ਇੱਕ ਪੇਜ ਤੁਸੀਂ ਪੜ੍ਹਨਾ ਹੈਗਾ। ਹੁਣ ਜਿਵੇਂ ਇਸ ਇਹ ਵਾਲੀ ਬੁੱਕ ਹੈਗੀ ਹੈ, ਇਹਦੇ ਵਿੱਚ ਮਤਲਬ ਕਮਿਊਨੀਕੇਸ਼ਨ ਡਿਵੈਲਪ ਕਰਨ ਲਈ ਸਭ ਵੈਰੀ ਨਾਈਸ ਬੁੱਕ ਕਿ ਵੋਟ ਐਮ ਆਈ, ਵੀ ਜਿਵੇਂ ਆਪਾਂ ਬੁਝਾਰਤਾਂ ਨਹੀਂ ਪਾਉਂਦੇ ਕਿ ਵੋਟ ਐਮ ਆਈ। ਹੁਣ ਇਹਦੇ 'ਚ ਕੀ ਹੈਗਾ, ਆਪਾਂ ਇੱਕ ਪੇਜ ਜਿਹੜਾ ਇਹਨੂੰ ਬੰਦ ਕਰ ਲੈਣਾ ਐਂਡ ਦੈਨ ਅਸੀਂ ਉਹਦੇ ਬਾਰੇ ਸਿਰਫ ਇਹ ਦੱਸ ਰਹੇ ਹੈਗੇ ਹਾਂ ਕਿ ਮੈਂ ਆਈ ਐਮ ਲਿਟਲ, ਆਈ ਐਮ ਬਰਾਊਨ ਐਂਡ ਯੈਲੋ, ਆਈ ਲਾਈਕ ਟੂ ਫਲਾਈ, ਲੁੱਕ ਐਟ ਮੀ, ਵੋਟ ਐਮ ਆਈ, ਹੈ ਨਾ, ਕਿ ਬੱਚਾ ਸੋਚੇਗਾ। ਹੁਣ ਬੱਚੇ ਦੀ ਜਿਹੜੀ ਹੈਗੀ ਆ ਆਪਾਂ ਥਿੰਕਿੰਗ ਵੀ ਡਿਵੈਲਪ ਕਰ ਰਹੇ ਹੈਗੇ ਹਾਂ ਕਿ ਇਹਦਾ ਆਹ ਕਲਰ, ਜਾਂ ਬੱਚਾ ਕਹਿੰਦਾ ਕਿ ਮੈਂ ਤਾਂ ਪੜ੍ਹਿਆ ਹੋਇਆ, ਆਈ ਐਮ ਗੋਇੰਗ ਟੂ ਆਸਕ ਯੂ, ਅਤੇ ਤੁਸੀਂ ਕਹਿੰਦੇ ਅੱਛਾ ਉਹ ਓਕੇ ਹਾਓ ਆਈ ਐਮ ਗੋਇੰਗ ਟੂ ਥਿੰਕ, ਸੋ ਹੈਵ ਟੂ ਥਿੰਕ ਆਫ ਦ ਥਿੰਗਸ ਦੈਟ ਇਜ਼ ਵਾਈਟ ਬਟ ਦੈਟ ਕੈਨ ਫਲਾਈ, ਠੀਕ ਹੈ। ਉਸ ਤੋਂ ਬਾਅਦ ਉਹਦੇ ਵਿੱਚ ਬਰਾਊਨ ਵੀ ਹੈ, ਯੈਲੋ ਵੀ ਹੈ, ਸੋ ਇਹ ਵਾਲੀ ਚੀਜ਼ ਹੈ, ਬਟ ਇਟ ਕਾਂਟ ਫਲਾਈ, ਇਟ ਹੈਜ਼ ਟੂ ਫਲਾਈ, ਸੋ ਇਟਸ ਵਾਈਟ, ਇਟਸ ਬਰਾਊਨ, ਇਟਸ ਯੈਲੋ ਐਂਡ ਇਟ ਕੈਨ ਫਲਾਈ, ਸੋ ਦੇਰ ਆਰ 4 ਥਿੰਗਸ ਹੈਵ ਟੂ ਥਿੰਕ ਅਬਾਊਟ, ਉਹ ਕਿਹੜੀ ਚੀਜ਼ ਹੈਗੀ ਆ। ਫਿਰ ਤੁਸੀਂ ਪਰਟੈਂਡ ਕਰੋ ਵੀ ਇਟਸ ਵੈਰੀ ਹਾਰਡ ਫੋਰ ਮੀ, ਵੈਰੀ ਹਾਰਡ ਫੋਰ, ਫਿਰ ਬੱਚਾ ਤੁਹਾਨੂੰ ਖੁਸ਼ ਹੋ ਕੇ ਦੱਸੇਗਾ ਕਿ ਇਟਸ ਸਭੀ, ਠੀਕ ਹੈ ਨਾ। ਸੋ ਅਸੀਂ ਬੱਚੇ ਨੂੰ ਕਿੰਨਾ ਟਾਈਮ ਦਿੱਤਾ, ਇਹੋ ਜਿਹੀਆਂ ਬੁੱਕਸ ਅਸੀਂ ਲਾਇਬ੍ਰੇਰੀ ਤੋਂ ਲਿਆ ਸਕਦੇ ਹਾਂ ਜਿਹੜੀਆਂ ਬੱਚੇ ਨੇ ਨਹੀਂ ਦੇਖੀਆਂ ਹੋਈਆਂ। ਔਰ ਬੱਚੇ ਨਾਲ ਜਦੋਂ ਅਸੀਂ ਬੱਚੇ ਨੂੰ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਉਹਦੇ ਨਾਲ ਉਹਨੂੰ ਪੜ੍ਹਾ ਰਹੇ ਹਾਂ, ਰੀਡਿੰਗ ਕਰਾ ਰਹੇ ਹਾਂ ਜਾਂ ਕਮਿਊਨੀਕੇਸ਼ਨ ਡਿਵੈਲਪ ਕਰ ਰਹੇ ਹਾਂ, ਬੱਚੇ ਨੂੰ ਲੱਗੇਗਾ ਕਿ ਵੀ ਆਰ ਪਲੇਇੰਗ ਅ ਗੇਮ ਜੀ, ਠੀਕ ਹੈ ਨਾ। ਇਹਦੇ ਨਾਲ ਕਈ ਵਾਰੀ ਨਾ ਛੋਟੀ ਜਿਹੀ ਚੀਜ਼ ਆ ਜਿਹੜੀ ਮੈਂ ਵੀ ਘਰੇ ਕਰਦਾ ਹੁੰਦਾ ਬੱਚਿਆਂ ਦੇ ਨਾਲ, ਇਸੇ ਚੀਜ਼ ਤੋਂ ਮੈਨੂੰ ਆਈਡੀਆ ਆਇਆ, ਅਤੇ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਮੈਂ ਇਹਨੂੰ ਕਿੱਦਾਂ ਸਮਝਾਵਾਂ ਕਿ ਇਹ ਪੁੱਤ ਆਪਣੇ ਆਹ ਵਾਲੇ ਰਿਸ਼ਤੇਦਾਰ ਆ। ਅਤੇ ਫਿਰ ਉਹਦੇ ਵਿੱਚ ਅਸੀਂ ਇੱਕ ਦੂਸਰੇ ਨਾਲ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜਾਂ ਜਦੋਂ ਗੱਲ ਕਰ ਰਹੇ ਹਾਂ ਤਾਂ ਉਹਦੇ ਵਿੱਚ ਉਹ ਬੇਟਾ ਇੱਕ ਅੰਕਲ ਨੇ, ਠੀਕ ਹੈ ਜੀ, ਉਹਨਾਂ ਦੀ ਇੱਕ ਛੋਟੀ ਬੇਬੀ ਆ, ਠੀਕ ਹੈ ਜੀ, ਤੋ ਇੱਕ ਬੇਬੀ ਆ, ਠੀਕ ਆ, ਉਹ ਆਹ ਵਾਲੇ ਕੱਪੜੇ ਜ਼ਿਆਦਾਤਰ ਪਾਉਂਦੇ ਆ, ਇੱਦਾਂ ਦੀ ਉਹਨਾਂ ਕੋਲ ਕਾਰ ਆ। ਓਕੇ ਪਾਪਾ, ਤੁਸੀਂ ਇਸ ਅੰਕਲ ਦੀ ਗੱਲ ਕਰ ਰਹੇ ਹੋ, ਉਹਨਾਂ ਨੂੰ ਯਾਦ ਹੋ ਗਿਆ ਵੀ ਇਹ ਵਾਲੇ ਕੌਣ ਨੇ। ਇਸੇ ਤਰ੍ਹਾਂ ਜੇ ਤੁਸੀਂ ਉਹਨਾਂ ਦੀ ਦਾਦੀ ਜੀ ਬਾਰੇ ਲੈ ਕਹਿਣਾ, ਇੱਕ ਉਹ ਲੇਡੀ ਆ, ਉਹ ਸਵੇਰੇ ਉੱਠਦੇ ਆ, ਉਹ ਪਾਠ ਕਰਦੇ, ਪਾਪਾ ਤੁਸੀਂ ਦਾਦੀ ਬਾਰੇ ਗੱਲ ਕਰਨਗੇ। ਤੁਸੀਂ ਰਿਸ਼ਤਿਆਂ 'ਚ ਵੀ ਇਹਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਵਰਤ ਸਕਦੇ ਹੋ, ਅਗਰ ਤੁਸੀਂ ਦੱਸਣਾ ਆ ਬੱਚੇ ਨੂੰ ਕਿ ਪੰਜਾਬੀ 'ਚ ਵੀ ਤੁਸੀਂ ਲੈ ਕੇ ਆਉਣਾ। ਮੈਂ ਚੀਜ਼ ਪੰਜਾਬੀ ਦੇ ਵਿੱਚ ਟਰਾਈ ਕਰ ਰਿਹਾ ਵੀ ਚਾਚਾ ਆ ਬੇਟਾ ਤੇਰਾ, ਆ ਤੇਰੀ ਚਾਚੀ ਆ, ਆ ਤੇਰਾ ਤੇਰੇ ਮਾਮਾ ਜੀ ਲੱਗਦੇ ਆ, ਤੇਰੀ ਮਾਮੀ ਜੀ ਲੱਗਦੇ ਆ, ਉਹਨੂੰ ਕਿਵੇਂ ਮੈਂ ਸਮਝਾਊਂਗਾ। ਤੇ ਉਹ ਘੁਮਾ ਕੇ ਜੀ ਗੱਲ ਲੈ ਕੇ ਆਉਣੀ, ਅਤੇ ਫਿਰ ਉਹ ਇੱਕ ਉਹਨੇ ਮੈਨੂੰ ਇੱਦਾਂ ਦੀ ਪਾਉਣੀ ਹੁੰਦੀ ਹੈ ਅਤੇ ਮੈਂ ਉਹਨੂੰ ਇੱਕ ਉੱਦਾਂ ਦੀ ਪਾਉਣੀ, ਚਲੋ ਹੁਣ ਮੇਰੀ ਵਾਰੀ। ਬੱਚੇ ਨੂੰ ਕਿੰਨਾ ਅੱਛਾ ਲੱਗਦਾ, ਤੁਸੀਂ ਇੱਕ ਵਧੀਆ ਮਾਹੌਲ ਬਣਦਾ ਆ। ਕਾਰ ਦੇ ਵਿੱਚ ਹੋਰ ਵੀ ਤੇ ਆਪਾਂ ਚੀਜ਼ਾਂ ਕਰਨੀਆਂ ਜੀ, ਆਪਾਂ ਵੀ ਕਰ ਸਕਦੇ ਹਾਂ। ਔਰ ਦੇਖੋ ਤੁਸੀਂ ਜਿਹੜੇ ਰਿਸ਼ਤੇ ਨੇ ਸਾਡੇ, ਜਿਵੇਂ ਤੁਸੀਂ ਚਾਚਾ ਜੀ ਦੀ ਗੱਲ ਕੀਤੀ, ਮਾਸੀ ਜੀ ਦੀ ਗੱਲ ਕੀਤੀ, ਦਾਦੀ ਜੀ ਦੀ ਗੱਲ ਕੀਤੀ, ਜਦੋਂ ਤੱਕ ਅਸੀਂ ਬੱਚੇ ਨੂੰ ਸਮਝਾਵਾਂਗੇ ਨਹੀਂ ਕਿ ਇਹ ਰਿਸ਼ਤਾ ਕਿਸ ਤਰ੍ਹਾਂ ਸਾਡਾ ਰਿਸ਼ਤਾ ਆ, ਹੈ ਨਾ, ਚਾਚਾ ਜੀ ਕੌਣ ਨੇ, ਹੈ ਨਾ, ਤਾਇਆ ਜੀ ਕੌਣ ਨੇ,
ਕਿਵੇਂ ਮਤਲਬ ਤਾਇਆ ਜੀ ਅਤੇ ਚਾਚਾ ਜੀ 'ਚ ਕੀ ਫਰਕ ਹੈਗਾ, ਭੂਆ ਜੀ ਕੌਣ ਨੇ, ਉਹ ਅਸੀਂ ਸਮਝਾਵਾਂਗੇ ਜਿੰਨੀ ਅਸੀਂ ਹੁਣ ਜਦੋਂ ਅਸੀਂ ਕਾਰ 'ਚ ਜਾਂਦੇ ਹਾਂ ਜਿਹਨੇ ਲਈ ਆਪਾਂ ਮਿਊਜ਼ਿਕ ਲਗਾ ਲੈਂਦੇ ਹਾਂ, ਜਾਂ ਅਸੀਂ ਵੱਡੇ ਆਪਣੀਆਂ ਗੱਲਾਂ ਕਰਨ ਲੱਗ ਜਾਂਦੇ, ਬੱਚੇ ਪਿੱਛੇ ਬੈਠ ਕੇ ਸ਼ਰਾਰਤਾਂ ਕਰਨਗੇ ਜਾਂ ਬੋਰ ਹੋ ਜਾਂਦੇ ਨੇ, ਦੈਟਸ ਦ ਬੈਸਟ ਟਾਈਮ ਕਿ ਬੱਚੇ ਨੂੰ ਬਾਹਰ ਦਿਖਾਓ। ਜੇ ਅਸੀਂ ਸੈਰ ਕਰਨ ਲੈ ਕੇ ਜਾ ਰਹੇ ਹਾਂ, ਅਸੀਂ ਵਾਕ ਲਈ ਜਾ ਰਹੇ ਹਾਂ, ਲੈਟਰ ਬੋਕਸ ਦੇ ਉੱਤੇ ਆਪਾਂ ਨੰਬਰ ਪੜ੍ਹਦੇ ਹਾਂ, ਦੈਟਸ ਮੈਥਸ ਕਿ ਦੇਖਣਾ ਕਿਵੇਂ। ਫਿਰ ਆਪਾਂ ਸੇਫ ਵਾਕਿੰਗ ਦੀਆਂ ਗੱਲਾਂ ਕਰ ਸਕਦੇ ਹਾਂ, ਕਿੰਨੀਆਂ ਗੱਲਾਂ ਅਸੀਂ ਕਰ ਸਕਦੇ ਹਾਂ, ਪਰ ਜਨਰਲੀ ਕੀ ਹੁੰਦਾ ਕਿ ਅਸੀਂ ਆਪਣੀ ਮਤਲਬ ਉਹ ਕਰਦੇ ਹਾਂ ਜੋ ਸਾਨੂੰ ਚੰਗਾ ਲੱਗਦਾ। ਜਦੋਂ ਬੱਚੇ ਸਾਡੇ ਨਾਲ ਨੇ, ਜਿੰਨੀ ਅਸੀਂ ਉਹਨਾਂ ਬਾਰੇ ਸੋਚ ਕੇ ਗੱਲਬਾਤ ਕਰਾਂਗੇ, ਔਰ ਇੰਸੀਡੈਂਟਲ ਜਿਹੜੀ ਹੁੰਦੀ ਹੈ ਲਰਨਿੰਗ, ਜਿੱਦਾਂ ਦਾ ਮਤਲਬ ਜਿੱਦਾਂ ਦਾ ਓਕੇਜ਼ਨ ਹੈ, ਜਿੰਨਾ ਕੁ ਟਾਈਮ ਮਿਲਿਆ, ਉਹ ਇੰਸੀਡੈਂਟਲ ਜਿਹੜੀ ਲਰਨਿੰਗ ਹੈਗੀ ਆ ਜਾਂ ਲਰਨਿੰਗ ਐਕਸਪੀਰੀਅੰਸਿਸ ਨੇ, ਉਹ ਜ਼ਿਆਦਾ ਮੈਟਰ ਕਰਦੇ ਨੇ ਜਾਂ ਜ਼ਿਆਦਾ ਇਫੈਕਟਿਵ ਹੁੰਦੇ ਨੇ। ਜਿਸ ਤਰ੍ਹਾਂ ਦਾ ਮੌਕਾ ਮਿਲਿਆ ਉਸ ਤਰ੍ਹਾਂ ਦੀ ਗੱਲ ਕਰਕੇ ਬੱਚੇ ਨੂੰ ਅਸੀਂ ਸਮਝਾ ਸਕਦੇ ਹਾਂ, ਪਰ ਕਮਿਊਨੀਕੇਸ਼ਨ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਡਿਕਟੇਟ ਕਰ ਰਹੇ ਹੋ ਨਾ। ਕਮਿਊਨੀਕੇਸ਼ਨ ਇਜ਼ ਆਲਵੇਜ਼ ਬੋਥ ਵੇਜ਼, ਕਿ ਤੁਸੀਂ ਗੱਲ ਵੀ ਕੀਤੀ ਹੈ, ਦੂਸਰੇ ਬੰਦੇ ਨੇ ਤੁਹਾਡੀ ਗੱਲ ਸੁਣੀ ਹੈ, ਅਤੇ ਜਦੋਂ ਉਹ ਬੰਦਾ ਬੋਲ ਰਿਹਾ, ਚਾਹੇ ਉਹ ਬੱਚਾ ਹੈ ਚਾਹੇ ਵੱਡਾ, ਫਿਰ ਤੁਸੀਂ ਉਹਨੂੰ ਸੁਣ ਰਹੇ ਹੋ ਐਂਡ ਯੂ ਆਰ ਟਾਕਿੰਗ ਐਟ ਦ ਸੇਮ ਲੈਵਲ, ਕਿ ਤੁਸੀਂ ਪੁੱਛਿਆ, ਉਹਨਾਂ ਨੇ ਜਵਾਬ ਦਿੱਤਾ, ਉਹਨਾਂ ਨੇ ਗੱਲ ਕੀਤੀ, ਤੁਸੀਂ ਜਵਾਬ ਦਿੱਤਾ, ਸੋ ਦੈਨ ਕਮਿਊਨੀਕੇਸ਼ਨ। ਆਪਾਂ ਖੁਦ ਬੱਚਿਆਂ ਕੋਲ ਬਹੁਤ ਕੁਝ ਸਿੱਖਦੇ ਹਾਂ ਜੀ, ਕਿਉਂਕਿ ਅਸੀਂ ਹੁਣ ਇਹ ਸਾਰੀਆਂ ਚੀਜ਼ਾਂ ਗਵਾ ਚੁੱਕੇ ਹਾਂ, ਸਾਡਾ ਪੜ੍ਹਾਈ ਦਾ ਤਰੀਕਾ ਬਿਲਕੁਲ ਵੱਖਰਾ ਸੀਗਾ। ਠੀਕ ਹੈ, ਤੁਹਾਨੂੰ ਤਿੱਤਲੀ ਕਿਹਾ ਜਾਂਦਾ ਵੀ ਇਹ ਤਿੱਤਲੀ ਹੈ ਅਤੇ ਬਟਰਫਲਾਈ ਆ, ਪਰ ਆਹ ਜਿਹੜੀਆਂ ਚੀਜ਼ਾਂ ਨੇ ਨਾ ਕਿ ਮੈਂ ਉੱਡ ਸਕਦੀ ਹਾਂ, ਮੈਂ ਕਰ ਸਕਦੀ ਹਾਂ, ਮੈਂ ਇੱਕ ਇੱਦਾਂ ਦਾ ਪੰਛੀ ਹਾਂ, ਆਹ ਮੇਰੇ ਰੰਗ ਬਿਰੰਗੇ, ਤਾਂ ਉਹ ਚੀਜ਼ਾਂ ਜਿਹੜੀਆਂ ਨੇ ਓਬਵੀਅਸਲੀ ਤੁਹਾਨੂੰ ਇਮੈਜਿਨ ਕਰਦੇ ਹੋ, ਇੱਕ ਵਧੀਆ ਚੀਜ਼ ਆ, ਕ੍ਰੀਏਟਿਵ ਵੀ ਬਣਾਉਂਦੀਆਂ ਨੇ, ਤੁਹਾਨੂੰ ਕੋਈ ਮਾੜਾ ਨਹੀਂ। ਔਰ ਦੇ ਡਿਵੈਲਪ ਦੇ ਥਿੰਕਿੰਗ ਸਕਿੱਲਸ, ਬੱਚੇ ਨੂੰ ਤੁਸੀਂ ਕਲਿਊਜ਼ ਦੇਣਾ ਕਿ ਓਨਲੀ ਦੈਟ, ਤੁਸੀਂ ਉਹਦੇ ਬਾਰੇ ਸੋਚਣਾ ਜਿਹੜੀ ਫਲਾਈ ਕਰ ਸਕਦੀ ਆ, ਜਿਹੜੀ ਵਾਈਟ ਹੈਗੀ ਆ, ਜਿਹਦੇ ਵਿੱਚ ਬਰਾਊਨ ਵੀ ਹੈ, ਜਿਹਦੇ ਵਿੱਚ ਯੈਲੋ ਵੀ। ਹੁਣ ਦੇਖੋ ਬੱਚੇ ਨੇ ਕਿੰਨੇ ਆਲੇ ਦੁਆਲੇ ਆਪਣੀ ਸੋਚ ਨੂੰ ਘੁਮਾਉਣਾ ਹੈਗਾ। ਹੁਣ ਜਿਸ ਤਰ੍ਹਾਂ ਇਹ ਵਾਲੀ ਬੁੱਕ ਅਸੀਂ ਪੜ੍ਹ ਲਈ, ਉਸ ਤੋਂ ਬਾਅਦ ਮਤਲਬ ਉਹੀ ਕਮਿਊਨੀਕੇਸ਼ਨ ਡਿਵੈਲਪ ਕਰਨ ਲਈ ਦੇ ਜਨ ਐਦ ਬੁੱਕ, ਤੁਸੀਂ ਕਹਿ ਦਿੰਦੇ ਹੋ ਕਿ ਅੱਜ ਆਪਾਂ, ਮੈਂ ਮੇਰੀ ਦਿਸ ਇਜ਼ ਮਾਈ ਫੇਵਰੇਟ ਬੁੱਕ, ਅਤੇ ਮੈਂ ਇਹਨੂੰ ਮਤਲਬ ਆਈ ਐਮ ਗੋਇੰਗ ਟੂ ਰੀਡ ਇਟ ਟੂ ਯੂ, ਅਤੇ ਉਸ ਤੋਂ ਬਾਅਦ ਕੀ ਹੈ, ਤੁਸੀਂ ਇਹਦੇ ਬਾਰੇ ਸਾਰੀ ਗੱਲਬਾਤ ਕਰਦੇ ਹੋ, ਲੇਡੀ ਬਰਡਸ ਦੇ ਬਾਰੇ ਗੱਲ ਕਰਦੇ ਹੋ, ਐਂਡ ਦੈਨ ਤੁਸੀਂ ਦੋਨੋਂ ਇਕੱਠੇ ਬੈਠ ਕੇ ਦੈਨ ਕਾਗਜ਼ ਲੈ ਕੇ ਇਹਨੂੰ ਬਣਾਉਂਦੇ ਹੋ, ਕਿੰਨੀ ਗੱਲਬਾਤ। ਉਹਦੇ ਨਾਲ ਕੀ ਹੈ, ਬੱਚੇ ਨੂੰ ਕਦੇ ਵੀ ਇਸ ਬਰਡ ਜਿਹੜਾ ਹੈਗਾ ਇਨਸੈਕਟ ਦਾ ਨਾਂ ਨਹੀਂ ਭੁੱਲੇਗਾ, ਉਹਦੀਆਂ ਕਿੰਨੀਆਂ ਲੈਗਸ ਨੇ, ਕਿੱਦਾਂ ਉਹ ਦਿਖਦਾ ਹੈਗਾ। ਨਾਲ ਫਿਰ ਇਹਦੇ ਨਾਲ ਦੇਖੋ ਸਾਡੇ ਕਿੰਨੀਆਂ ਜਿਹੜੀਆਂ ਹੈਗੀਆਂ ਨੇ ਫਾਈਨ ਮੋਟਰ ਸਕਿੱਲਸ ਡਿਵੈਲਪ ਹੋਈਆਂ ਨੇ। ਹੁਣ ਆਪਾਂ ਜਦੋਂ ਛੋਟੇ ਹੁੰਦੇ ਸੀ, ਆਪਾਂ ਨੂੰ ਕਦੀ ਕੋਈ ਕੈਂਚੀ ਨੂੰ ਹੱਥ ਨਹੀਂ ਸੀ ਲਾਉਣ ਦਿੰਦਾ, ਉਹ ਨਾ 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 ਹੱਥ ਨਾ ਲਾਏ, ਉਹ ਹੱਥ ਕੱਟਿਆ ਜਾਊਗਾ, ਉਹ ਜ਼ਖਮ ਹੋ ਜਾਊਗਾ। ਇਹ ਚੀਜ਼ਾਂ ਅਸੀਂ ਜਦੋਂ ਸਿਖਾਉਂਦੇ ਹਾਂ ਬੱਚੇ ਨੂੰ ਕਿ ਦਿਸ ਇਜ਼ ਅ ਟੂਲ, ਦਿਸ ਇਜ਼ ਨੋਟ ਅ ਟੋਏ, ਇਹਨੂੰ ਅਸੀਂ ਇੱਦਾਂ ਯੂਜ਼ ਕਰਨਾ, ਇਹਨੂੰ ਇਸ ਤਰ੍ਹਾਂ ਪਕੜਨਾ, ਇਸ ਤਰ੍ਹਾਂ ਚੀਜ਼ ਨੂੰ ਕੱਟਣਾ। ਹੁਣ ਜਦੋਂ ਅਸੀਂ ਇੱਕ ਬੁੱਕ ਨੂੰ ਪੜ੍ਹਿਆ, ਉਸ ਤੋਂ ਬਾਅਦ ਦੂਸਰੀ ਬੁੱਕ ਨੂੰ ਪੜ੍ਹਿਆ, ਉਹਨੂੰ ਡਿਸਕਸ ਕੀਤਾ, ਉਹਦੀ ਗੱਲਬਾਤ ਕੀਤੀ, ਇਹ ਇਨਸੈਕਟ ਕੀ ਖਾਂਦਾ, ਇਹਦੇ ਬੇਬੀਜ਼ ਕਿੱਦਾਂ ਹੁੰਦੇ ਨੇ, ਐੱਗਸ ਹੁੰਦੇ ਨੇ, ਸੋ ਉਸ ਤੋਂ ਬਾਅਦ ਉਸ ਚੀਜ਼ ਨੂੰ ਅਸੀਂ ਸਿਰਫ ਕਾਗਜ਼, ਮਤਲਬ ਕੀ ਹੈਗਾ, ਪੇਪਰ ਹੈਗਾ, ਗਲੂ ਹੈਗੀ ਆ, ਐਂਡ ਪੈਨ ਵੀ ਨੀਡ, ਔਰ ਪੇਅਰ ਆਫ ਸੀਜ਼ਰਸ, ਔਰ ਆਹ ਅਸੀਂ ਕਰ ਲਏ, ਔਰ ਇਹਦੇ 'ਚ ਸਾਨੂੰ ਕਿੰਨਾ ਟਾਈਮ ਅਸੀਂ ਬੱਚੇ ਨਾਲ ਗੱਲਬਾਤ ਕੀਤੀ ਹੈ, ਔਰ ਬੱਚਾ ਕਿੰਨਾ ਖੁਸ਼ ਹੋ ਗਿਆ, ਔਰ ਬੱਚੇ ਦੀ ਨੌਲੇਜ ਕਿੰਨੀ ਡਿਵੈਲਪ ਹੋ ਗਈ। ਸੋ ਇਹੋ ਜਿਹੀਆਂ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਨੇ ਜਦੋਂ ਅਸੀਂ ਬੱਚੇ ਨਾਲ ਕਰਦੇ, ਔਰ ਕਿੰਨਾ ਸੋਹਣਾ ਅਸੀਂ ਕੁਆਲਿਟੀ ਟਾਈਮ ਬੱਚੇ ਨੇ ਦਿੱਤਾ ਹੈਗਾ, ਔਰ ਬੱਚੇ ਨੂੰ ਕਿੰਨਾ ਅੱਛਾ ਲੱਗਦਾ ਕਿ ਮੇਰੇ ਜਿਹੜੇ ਪੇਰੈਂਟਸ ਨੇ ਉਹ ਮੈਨੂੰ ਕੁਆਲਿਟੀ ਟਾਈਮ ਦੇ ਰਹੇ ਹੈਗੇ ਨੇ। ਸੋ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਟਿਪਸ ਹੈਗੀਆਂ ਨੇ, ਇਹ ਕਮਿਊਨੀਕੇਸ਼ਨ ਦੇ ਵਿੱਚ ਕਾਫੀ ਡਿਵੈਲਪ ਕਰਨ ਦੇ ਵਿੱਚ ਗੱਲ ਮਤਲਬ ਸਾਡੇ ਕੰਮ ਆਉਂਦੀਆਂ ਹੈਗੀਆਂ ਨੇ। ਹੁਣ ਜਿਹੜੀ ਅਗਲੀ ਚੀਜ਼ ਆਪਾਂ ਇੱਕ ਹੋਰ ਟਿਪ ਲੈਣੀ ਹੈਗੀ ਹੈ ਕਿ ਆਮ ਕਰਕੇ ਹੁਣ ਦੀ ਸੋਸਾਇਟੀ ਦੇ ਵਿੱਚ ਕੀ ਹੋ ਰਿਹਾ ਹੈਗਾ ਕਿ ਉਹੀ ਫਿਰ ਗੱਲ ਆ ਜਾਂਦੀ ਹੈ ਕਿ ਜਿਹੜੀਆਂ ਆਪਾਂ ਫੈਮਿਲੀ ਸਾਰੀਆਂ ਜਿਹੜੇ ਕਪਲਸ ਨੇ ਬਿਜ਼ੀ ਨੇ, ਜਦੋਂ ਬੱਚੇ ਸਾਰੀ ਫੈਮਿਲੀ ਲੱਕੀ ਨੇ ਉਹ ਫੈਮਿਲੀਜ਼ ਜਿਹੜੀਆਂ ਸ਼ਾਮ ਨੂੰ ਇਕੱਠੀਆਂ ਹੁੰਦੀਆਂ ਨੇ, ਉਦੋਂ ਕੀ ਹੋ ਜਾਂਦਾ ਕਿ ਜਦੋਂ ਅਸੀਂ ਘਰ ਆ ਗਏ ਹਾਂ ਨਾਲ ਹੀ ਸਾਡੇ ਟੀ ਵੀ ਔਨ ਹੋ ਜਾਂਦੇ ਨੇ, ਔਰ ਆਪਾਂ ਕਿਚਨ 'ਚ ਚਲੇ ਜਾਂਦੇ ਹਾਂ ਜਾਂ ਖਾਣਾ ਬਣਾਉਣਾ ਹੈਗਾ, ਬਾਕੀ ਕੰਮ ਕਰਨੇ ਨੇ, ਆਪਾਂ ਟੀ ਵੀ ਨਾਲ ਲਗਾ ਲੈਂਦੇ ਹੈਗੇ ਹਾਂ, ਅਤੇ ਬੱਚੇ ਜਿਹੜੇ ਨੇ ਉਹਨਾਂ ਨੂੰ ਜਾਂ ਆਪਾਂ ਫੋਨ ਦੇ ਦਿੰਦੇ ਹਾਂ ਜਾਂ ਆਈਪੈਡ ਦੇ ਦਿੰਦੇ ਹੈਗੇ ਹਾਂ। ਹੁਣ ਇਹਨਾਂ ਦੇ ਨਾਲ ਕੀ ਮਤਲਬ ਜਿਹੜੀ ਰਿਸਰਚ ਆ ਰਹੀ ਹੈਗੀ ਉਹ ਇਹ ਕਹਿੰਦੀ ਹੈ ਕਿ 2 ਸਾਲ ਤੋਂ ਥੱਲੇ ਵਾਲੇ ਬੱਚੇ ਨੂੰ ਤਾਂ ਬਿਲਕੁਲ ਹੀ ਜਿਹੜਾ ਆਈਪੈਡ ਜਾਂ ਆਈਫੋਨ ਜਿਹੜੇ ਹੈਗੇ ਨੇ ਟੈਕਨੋਲੋਜੀ ਇਹ ਨਹੀਂ ਯੂਜ਼ ਕਰਨੀ ਚਾਹੀਦੀ, ਐਂਡ ਦੇਅਰ ਇਜ਼ ਅ ਰੀਜ਼ਨ, ਦੇਅਰ ਇਜ਼ ਅ ਲੋਜਿਕ। ਉਹ ਕਹਿੰਦੇ ਨੇ ਕਿ ਇਹਦੀਆਂ ਜਿਹੜੀਆਂ ਰੇਜ਼ ਨੇ ਆਈਪੈਡਸ ਦੀਆਂ ਨੇ ਚਾਹੇ ਫੋਨ ਦੀਆਂ ਨੇ, ਉਹਦੇ ਨਾਲ ਜਦੋਂ ਆਈਜ਼ ਦੇ ਉੱਤੇ ਉਹ ਇਫੈਕਟ ਕਰਦੀਆਂ, ਅਤੇ ਉਹਦੇ ਨਾਲ ਕੀ ਹੁੰਦਾ ਜਿਹੜੇ ਤੁਹਾਡੇ ਗਰੋ ਹੋ ਰਹੀਆਂ ਆਈਜ਼ ਨੇ ਉਹ ਜਲਦੀ ਗਰੋ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਉਹਨਾਂ ਦੀ ਰੇਸ ਦੇ ਨਾਲ, ਅਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਬੱਚਿਆਂ ਦੀਆਂ ਜਿਹੜੀਆਂ ਵਿਜ਼ਨ ਹੈਗੀ ਆ ਉਹ ਬਲਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਮੈਚਿਓਰ ਜਲਦੀ ਹੋਣ ਲੱਗ ਜਾਂਦੇ ਕਿਸੇ ਚੀਜ਼ ਨੂੰ ਵੀ ਤੁਸੀਂ ਮਤਲਬ ਯੂਜ਼ ਕਰੋਗੇ। ਅਤੇ ਉਹ ਕਹਿੰਦੇ ਨੇ ਕਿ ਬਿਲਕੁਲ 2 ਸਾਲ ਤੋਂ ਥੱਲੇ ਜਿਹੜਾ ਹੈਗਾ ਉਹ ਬਿਲਕੁਲ ਅ ਬਿਗ ਨੋ ਫੋਰ ਚਿਲਡਰਨ ਦੀਜ਼ ਆਈਪੈਡਸ ਐਂਡ ਆਈਫੋਨ। ਹੁਣ ਤੁਸੀਂ ਦੇਖੋ ਸੋਸਾਇਟੀ 'ਚ ਆਪਾਂ ਇੱਧਰ ਉੱਧਰ ਜਾਂਦੇ ਹਾਂ ਸਾਰੇ, ਕਿੰਨੇ ਛੋਟੇ ਬੱਚੇ ਨੇ ਔਰ ਕਿੰਨਾ ਉਹ ਮਤਲਬ ਹੁਣ ਜਿਹੜੀ ਫੋਨ ਦੀ ਸਕਰੀਨ ਹੈ ਉਹ ਦੇਖੋ ਕਿੰਨੀ ਛੋਟੀ ਹੈ ਔਰ ਉਹਦੇ ਨਾਲ ਬੱਚੇ ਦੀਆਂ ਆਈਜ਼ 'ਤੇ ਕਿੰਨਾ ਸਟੇਨ ਪੈਂਦਾ। ਸੋ ਉਹ ਬਿਲਕੁਲ ਵੀ ਠੀਕ ਨਹੀਂ ਹੈ। ਔਰ ਕਹਿੰਦੇ ਨੇ ਕਿ ਜਿਹੜੇ 2 ਸਾਲ ਤੋਂ ਵੱਡੇ ਬੱਚੇ ਨੇ ਉਹਨਾਂ ਲਈ ਜਿਹੜਾ ਟਾਈਮ ਉਹ ਸਿਰਫ 2 ਘੰਟੇ ਹੈਗਾ ਦਿਨ ਦੇ ਵਿੱਚ। ਪਰ ਆਪਾਂ ਦੇਖੋ ਬੱਚੇ ਕਿੰਨਾ ਹੁਣ ਸਕੂਲ ਦੇ ਵਿੱਚ ਵੀ ਯੂਜ਼ ਕਰਦੇ ਨੇ ਬੱਚੇ, ਘਰ ਆ ਕੇ ਆਪਾਂ ਕਹਿ ਦਿੰਦੇ ਹਾਂ ਕਿ ਅਸੀਂ ਬਿਜ਼ੀ ਹੈਗੇ ਹਾਂ ਅਸੀਂ ਆਹ ਕੰਮ ਕਰਨਾ, ਆਪਾਂ ਬੱਚੇ ਨੂੰ ਆਈਪੈਡ ਫੜਾ ਦਿੰਦੇ ਹਾਂ ਅਤੇ ਫਿਰ ਅਸੀਂ ਕਹਿੰਦੇ ਹਾਂ ਕਿ ਬੱਚਾ ਬਹੁਤ ਸੋਹਣਾ ਯੂਜ਼ ਕਰ ਰਿਹਾ ਹੈਗਾ। ਹੁਣ ਉਹਦੇ 'ਤੇ ਵੀ ਡਿਪੈਂਡ ਕਰਦਾ ਕਿ ਬੱਚਾ ਕੀ ਕਰ ਰਿਹਾ। ਜੇ ਤਾਂ ਬੱਚਾ ਸਿਰਫ ਆਪਾਂ ਬਿਜ਼ੀ ਕਰਨ ਲਈ ਉਹਨੂੰ ਕਰਤਾ ਆ ਤਾਂ ਫਿਰ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ ਨਾ। ਵੀ ਨੀਡ ਟੂ ਸੀ ਕਿ ਜੇ ਬੱਚੇ ਦਾ ਟੋਟਲ 2 ਆਵਰਸ ਆ ਡੇ ਟਾਈਮ ਹੈਗਾ ਉਹਨੂੰ ਅਸੀਂ ਕਿਵੇਂ ਵਧੀਆ ਤਰੀਕੇ ਨਾਲ ਯੂਜ਼ ਕਰਨਾ ਤਾਂ ਕਿ ਬੱਚਾ ਉਹਦੇ 'ਚੋਂ ਕੁਛ ਸਿੱਖੇ। ਐਂਡ ਦੇਰ ਆਰ ਸੋ ਮੈਨੀ ਗੁੱਡ ਐਪਸ ਜਿਹੜੀਆਂ ਲਿਟਰੇਸੀ 'ਤੇ ਨੇ, ਮੈਥਸ 'ਤੇ ਨੇ, ਸਾਇੰਸ 'ਤੇ ਨੇ, ਸੋਸ਼ਲ ਸਕਿੱਲਸ 'ਤੇ ਨੇ। ਜੇ ਤਾਂ ਉਹੋ ਜਿਹੀਆਂ ਚੀਜ਼ਾਂ ਅਸੀਂ ਡਾਊਨਲੋਡ ਕੀਤੀਆਂ ਆ ਬੱਚੇ ਨੂੰ ਜਾਂ ਸਟੋਰੀ ਬੁੱਕਸ ਸਟੋਰੀਜ਼ ਹੈਗੀਆਂ ਨੇ, ਈ ਸਟੋਰੀ ਬੁੱਕਸ ਹੈਗੀਆਂ ਨੇ ਉਹ ਯੂਜ਼ ਕਰ ਰਿਹਾ ਫਿਰ ਤਾਂ ਠੀਕ ਹੈ। ਪਰ ਜਿਹੜਾ ਪਰਸਨਲ ਇੰਟਰੈਕਸ਼ਨ ਹੈ ਉਹਦਾ ਇੱਕ ਫਿਰ ਵੀ ਸਬਸਟੀਟਿਊਟ ਨਹੀਂ ਹੈਗਾ, ਕਿਉਂਕਿ ਜਿਹੜੀ ਲੈਂਗੁਏਜ ਡਿਵੈਲਪ ਹੋਣੀ ਹੈ ਜਾਂ ਕਮਿਊਨੀਕੇਸ਼ਨ ਡਿਵੈਲਪ ਹੋਣੀ ਹੈ ਉਹਦੇ ਵਿੱਚ ਕੀ ਹੈ ਇੰਟਰੈਕਸ਼ਨ ਵੀ ਹੈ। ਚਲੋ ਟੀ ਵੀ ਦੇ ਵਿੱਚ ਮਤਲਬ ਜਾਂ ਆਪਾਂ ਜਿਹੜੇ ਕੰਪਿਊਟਰ ਗੇਮਸ ਆ ਉਹ ਇੰਟਰੈਕਟ ਤਾਂ ਕਰ ਰਿਹਾ ਬੱਚਾ, ਪਰ ਉਹਦੇ ਨੂੰ ਬੱਚਾ ਰਿਸਪੋਂਸ ਤਾਂ ਨਹੀਂ ਨਾ ਕੋਈ ਕਰ ਰਿਹਾ, ਬੋਲ ਕੇ ਗੱਲ ਤਾਂ ਨਹੀਂ ਕਰ ਰਿਹਾ। ਸੋ ਕਮਿਊਨੀਕੇਸ਼ਨ ਤਾਂ ਹੀ ਡਿਵੈਲਪ ਹੋਣੀ ਜਦੋਂ ਅਸੀਂ ਇੰਟਰੈਕਟ ਵੀ ਕਰਦੇ ਹਾਂ ਅਤੇ ਰਿਸਪੋਂਸ ਵੀ ਕਰਦੇ ਵੀ ਹਾਂ ਅਤੇ ਰਿਸਪੋਂਸ ਲੈਂਦੇ ਵੀ ਹਾਂ, ਠੀਕ ਹੈ ਨਾ। ਔਰ ਦੂਸਰਾ ਕੀ ਹੈ ਕਿ ਜਦੋਂ ਅਸੀਂ ਕਿਸੇ ਮਸ਼ੀਨ ਦੇ ਸਾਹਮਣੇ ਬੈਠੇ ਹੈਗੇ ਹਾਂ, ਹੁਣ ਬੱਚੇ ਲਈ ਬਹੁਤ ਜ਼ਰੂਰੀ ਹੈ ਫੇਸ਼ੀਅਲ ਐਕਸਪ੍ਰੈਸ਼ਨਸ ਨੂੰ, ਬਾਡੀ ਜੈਸਚਰਸ ਨੂੰ, ਔਰ ਜਿਹੜੀ ਸਪੋਕਨ ਲੈਂਗੁਏਜ 'ਚ ਅਸੀਂ ਆਪਣੇ ਫੇਸ ਨੂੰ ਆਪਣੇ ਮਾਊਥ ਨੂੰ ਕਿਵੇਂ ਯੂਜ਼ ਕਰਨਾ ਉਹਨੂੰ ਦੇਖਣਾ ਸਮਝਣਾ ਬਹੁਤ ਜ਼ਰੂਰੀ ਹੈ। ਔਰ ਇਸੇ ਕਰਕੇ ਕਈ ਵਾਰੀ ਹੁਣ ਸੁਸਾਇਟੀ 'ਚ ਕੀ ਪ੍ਰੋਬਲਮ ਆ ਰਹੀ ਹੈਗੀ ਕਿ ਬੱਚੇ ਜਿਹੜੇ ਨੇ ਜਿਨ੍ਹਾਂ ਨੂੰ ਪਰਸਨਲ ਜਿਹੜੀ ਕਮਿਊਨੀਕੇਸ਼ਨ ਜਿਹੜੀ ਹਿਊਮਨ ਕਮਿਊਨੀਕੇਸ਼ਨ ਨਹੀਂ ਹੋ ਰਹੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਹਿਊਮਨ ਇਮੋਸ਼ਨਸ ਨੂੰ ਸਮਝਣ ਦੇ, ਬਿਕੋਜ਼ ਦੇ ਆਰ ਨੋਟ ਐਕਸਪੀਰੀਅੰਸਿੰਗ ਦੈਟ, ਦੇ ਆਰ ਮੋਰ ਔਨ ਆਈਪੈਡਸ ਐਂਡ ਟੈਕਨੋਲੋਜੀ। ਸੋ ਉਹਦੇ ਨਾਲ ਵੀ ਜਿਹੜੀਆਂ ਸਾਡੀਆਂ ਸੋਸ਼ਲ ਸਕਿੱਲਸ ਨੇ ਜਾਂ ਸੋਸਾਇਟੀ ਦੇ ਵਿੱਚ ਜਿਹੜੇ ਸੋਸ਼ਲ ਇੰਟਰੈਕਸ਼ਨਸ ਨੇ ਉਹ ਬਹੁਤ ਇਫੈਕਟ ਕਰ ਰਹੇ ਨੇ। ਹੁਣ ਤੁਸੀਂ ਦੇਖੋ ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਬੱਚੇ ਨਾਲ ਤੁਸੀਂ ਗੱਲ ਕਰੋਗੇ, ਬੱਚੇ ਨੂੰ ਕੋਈ ਗੱਲ ਪੁੱਛਦੇ ਹੋ ਅਤੇ ਬੱਚੇ ਇੱਦਾਂ ਕਰਕੇ ਕਹਿ ਦਿੰਦੇ ਅੱਗੇ, ਹੈ ਨਾ, ਐਂਡ ਉਸ ਤੋਂ ਬਾਅਦ ਉਹ ਕਹਿ ਦੇਣਗੇ ਕਿ ਨਹੀਂ ਆਪਣਾ ਆਈਪੈਡ ਲੈ ਕੇ ਸਾਈਡ 'ਤੇ ਬੈਠ ਜਾਣਗੇ। ਅਤੇ ਉਹਨਾਂ ਨੂੰ ਮਤਲਬ ਜਦੋਂ ਈਵਨ 7-8 ਸਾਲ ਦੇ ਬੱਚੇ, ਮੈਂ ਮਤਲਬ ਐਵਰੇਜ ਗੱਲ ਕਰ ਰਹੀ ਹਾਂ, ਅਤੇ ਉਹਨਾਂ ਵਿੱਚ ਕੀ ਹੁੰਦਾ ਕਿ ਬੱਚਿਆਂ ਨੂੰ ਇਹ ਹੁੰਦਾ ਕਿ ਹੁਣ ਸਾਨੂੰ ਆਈਪੈਡ ਦੇ ਦੇਣ ਅਸੀਂ ਉਹਦੇ 'ਤੇ ਬਿਜ਼ੀ ਹੋ ਜਾਈਏ। ਉਹਨਾਂ ਨੂੰ ਦੇ ਫੀਲ ਅਨਕੰਫਰਟੇਬਲ ਜਦੋਂ ਕੋਈ ਘਰ ਆਉਂਦਾ ਹੈਗਾ ਉਹਨਾਂ ਨਾਲ ਗੱਲਬਾਤ ਕਰਨੀ, ਕਿੰਨੀ ਕੁ ਗੱਲਬਾਤ ਕਰਨੀ, ਕਿਉਂਕਿ ਦੇ ਆਰ ਨੋਟ ਗੈਟਿੰਗ ਯੂਜ ਟੂ ਨਾ ਗੱਲਾਂ ਬਾਤਾਂ ਕਰਨ ਦੇ ਵਿੱਚ। ਸੋ ਇਹ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦਾ ਜਿਹੜਾ 2 ਘੰਟੇ ਦਾ ਟਾਈਮ ਹੈਗਾ, ਆਪਾਂ ਬੱਚਿਆਂ ਦੀ ਗੱਲ ਕਰ ਰਹੇ ਹਾਂ, ਆਪਾਂ ਟੀਨਸ ਦੀ ਗੱਲ ਨਹੀਂ ਕਰ ਰਹੇ, ਬੱਚਿਆਂ ਦਾ ਜਿਹੜਾ 2 ਘੰਟੇ ਦਾ ਟੈਕਨੋਲੋਜੀ ਦਾ ਟਾਈਮ, ਉਹਦੇ 'ਚ ਸਾਰੀ ਟੈਕਨੋਲੋਜੀ ਆ ਜਾਂਦੀ, ਚਾਹੇ ਉਹ ਫੋਨਸ ਹੈਗੇ ਨੇ, ਚਾਹੇ ਉਹ ਟੀ ਵੀ ਹੈਗਾ, ਚਾਹੇ ਉਹ ਆਈਪੈਡਸ ਹੈਗੇ ਨੇ ਜਾਂ ਉਹਨਾਂ ਦੇ ਕੰਪਿਊਟਰ ਗੇਮਸ ਹੈਗੀਆਂ ਨੇ, ਉਹ ਸਾਰਾ ਟਾਈਮ ਟੋਟਲ 2 ਆਵਰਸ ਆ ਡੇ ਹੈਗਾ। ਉਹਨੂੰ ਅਸੀਂ ਐਜ਼ ਅ ਪੇਰੈਂਟਸ ਦੇਖਣਾ ਹੈਗਾ ਕਿ ਉਹਨੂੰ ਅਸੀਂ ਕਿਵੇਂ ਯੂਜ਼ ਕਰਨਾ ਹੈਗਾ ਤਾਂ ਕਿ ਉਹ ਪ੍ਰੋਡਕਟਿਵ ਹੋਵੇ, ਬੱਚਾ ਉਹਦੇ 'ਚੋਂ ਕੁਛ ਸਿੱਖੇ। ਹੁਣ ਆਈਪੈਡਸ ਦੇ ਉੱਤੇ ਰੀਡਿੰਗ ਸਕਿੱਲਸ ਬਹੁਤ ਵਧੀਆ ਡਿਵੈਲਪ ਹੁੰਦੀਆਂ ਨੇ, ਮੈਥਸ ਦੀਆਂ ਸਕਿੱਲਸ ਵੀ ਡਿਵੈਲਪ ਹੁੰਦੀਆਂ, ਈਵਨ ਸਾਇੰਸ ਦੇ ਐਕਸਪੈਰੀਮੈਂਟਸ ਬੱਚਾ ਦੇਖ ਕੇ ਕਰ ਸਕਦਾ। ਦੈਟ ਇਜ਼ ਕੰਸਟਰਕਟਿਵ ਐਜੂਕੇਸ਼ਨ, ਕੰਸਟਰਕਟਿਵ ਵੇ ਆਫ ਯੂਜ਼ਿੰਗ ਦੋਜ਼ 2 ਆਵਰਸ, ਇਹ ਪਰ ਅਸੀਂ ਦੇਖਣਾ ਹੈਗਾ। ਹੁਣ ਇੱਕ ਚੀਜ਼ ਹੋਰ ਇੱਥੇ ਆਪਾਂ ਨੂੰ ਸੋਚਣੀ ਪਏਗੀ ਕਿ ਜਿਹੜੇ ਮਤਲਬ ਤੁਸੀਂ ਹੁਣ ਆਪਾਂ ਜਦੋਂ ਹੁਣ ਰੇਡੀਓ 'ਤੇ ਵੀ ਆਪਾਂ ਕਿੰਨੀ ਵਾਰੀ ਗੱਲ ਕਰਦੇ ਹਾਂ ਕਿ ਜਿਹੜੇ ਟੀਨੇਜਰਸ ਹੈਗੇ ਨੇ ਉਹਨਾਂ ਨੂੰ ਅੱਛਾ ਲੱਗਦਾ ਸ਼ੂਟਿੰਗ ਗੇਮਸ, ਹੈ ਨਾ, ਜਾਂ ਉਹਨਾਂ ਦਾ ਧਿਆਨ ਇੱਧਰਲੇ ਪਾਸੇ ਜਾ ਰਿਹਾ ਹੈਗਾ, ਜਾਂ ਬੱਚੇ ਜਿਹੜੇ ਨੇ ਉਹਨਾਂ ਦੇ ਵਿੱਚ ਡਿਸਟਰਕਟਿਵ ਜਿਹੜੀਆਂ ਐਕਟੀਵਿਟੀਜ਼ ਜ਼ਿਆਦਾ ਡਿਵੈਲਪ ਹੋ ਰਹੀਆਂ ਨੇ। ਪਰ ਦੇਖੋ ਹੁਣ ਜਿੰਨੀਆਂ ਵੀ ਆਪਣੀਆਂ ਕੰਪਿਊਟਰ ਗੇਮਸ ਨੇ ਉਹਦੇ ਵਿੱਚ ਕੀ ਹੈਗਾ, ਜਨਰਲੀ ਜਿਹੜੀ ਬੋਇਜ਼ ਕੰਪਿਊਟਰ ਗੇਮਸ ਜਨਰਲੀ ਅਪ ਖੇਲਦੇ ਨੇ ਉਹਦੇ ਵਿੱਚ ਕੀ ਹੈਗਾ, ਬਹੁਤ ਜ਼ਿਆਦਾ ਸ਼ੂਟਿੰਗ ਗੇਮਸ ਨੇ। ਹੁਣ ਬੱਚੇ ਨੂੰ ਉਹ ਸ਼ੂਟਿੰਗ ਕਰਨੀ ਜਾਂ
ਉਹ ਕਰਨਾ ਬਹੁਤ ਮਤਲਬ ਬੋਇਜ਼ ਨੂੰ ਚੰਗਾ ਲੱਗਦਾ ਹੈਗਾ। ਪਰ ਅਲਟੀਮੇਟਲੀ ਅਸੀਂ ਕਦੀ ਇਹ ਸੋਚਿਆ ਹੈਗਾ ਕਿ ਜਿਹੜਾ ਬੱਚਾ ਜਿਸ ਚੀਜ਼ ਨੂੰ ਲਾਈਕ ਕਰਨਾ ਸ਼ੁਰੂ ਕਰ ਲੈਂਦਾ ਹੈਗਾ, ਹੌਲੀ ਹੌਲੀ ਉਹ ਉਹਦੀ ਪਰਸਨੈਲਿਟੀ ਦੇ ਅੰਦਰ ਜਾਂਦੀ ਹੈ ਚੀਜ਼, ਹੈ ਨਾ। ਸੋ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤ ਕਦਮ ਜ਼ਰੂਰ ਚੁੱਕਿਆ ਜਾਂਦਾ ਹੈ ਕਿਉਂਕਿ ਉਹ ਚੀਜ਼ ਲਾਈਕਿੰਗ ਬਣ ਜਾਂਦੀ ਹੈ ਨਾ। ਸੋ ਜਦੋਂ ਅਸੀਂ ਬੱਚਿਆਂ ਦੀਆਂ ਕੋਈ ਵੀ ਗੇਮਸ ਲੈਂਦੇ ਹੈਗੇ ਹਾਂ, ਉਹਦੇ ਵਿੱਚ ਜ਼ਰੂਰ ਇਹ ਦੇਖਣਾ ਚਾਹੀਦਾ ਹੈਗਾ ਕਿ ਅਲਟੀਮੇਟਲੀ ਹਾਓ ਦ ਚਾਈਲਡ ਇਜ਼ ਗੋਇੰਗ ਟੂ ਯੂਜ਼ ਦਿਸ ਥਿੰਗ। ਇਹਦਾ ਕੀ ਬੱਚੇ ਦੀ ਥਿੰਕਿੰਗ ਦੇ ਉੱਤੇ, ਬੱਚੇ ਦੀ ਡਿਵੈਲਪਮੈਂਟ ਦੇ ਉੱਤੇ, ਬੱਚੇ ਦੀ ਪਰਸਨੈਲਿਟੀ ਦੇ ਉੱਤੇ, ਬੱਚੇ ਦੀ ਹੈਬਿਟ ਮੇਕਿੰਗ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਪਏਗਾ। ਕਿਉਂਕਿ ਜਿਵੇਂ ਦਾ ਇਨਵਾਇਰਮੈਂਟ ਹੋਏਗਾ, ਹੁਣ ਹੈਰੀਡਿਟੀ ਤਾਂ ਠੀਕ ਹੈ ਬੱਚੇ ਦੀ ਹੋ ਗਈ, ਹੈਰੀਡਿਟੀ ਬੱਚੇ ਨੇ ਪੇਰੈਂਟਸ ਕੋ, ਗ੍ਰੈਂਡ ਪੇਰੈਂਟਸ ਤੋਂ, ਫੈਮਿਲੀ ਤੋਂ ਲੈ ਰਹੀ, ਜਿਹੜੀ 50% ਇਨਵਾਇਰਮੈਂਟ 'ਚੋਂ ਲੈਣੀ ਹੈਗੀ ਹੈ, ਉਹ ਸਾਰਾ ਇਨਵਾਇਰਮੈਂਟ 'ਤੇ ਡਿਪੈਂਡ ਕਰਦਾ ਹੈਗਾ ਕਿ ਬੱਚੇ ਦੇ ਦਾ ਆਲਾ ਦੁਆਲਾ ਕਿਹੋ ਜਿਹਾ, ਬੱਚਾ ਬੱਚੇ ਦੇ ਫਰੈਂਡਸ ਕਿਹੋ ਜਿਹੇ ਨੇ, ਬੱਚਾ ਕਿਹੜੇ ਸਕੂਲ 'ਚ ਜਾ ਰਿਹਾ, ਬੱਚਾ ਕਿਹੜੀ ਕਿੰਡਰ 'ਚ ਜਾ ਰਿਹਾ, ਉੱਥੇ ਜਾ ਕੇ ਵੀ ਕੀ ਕਰ ਰਿਹਾ, ਉਹ ਸਾਰੇ ਇਨਵਾਇਰਮੈਂਟ ਤੋਂ ਹੀ ਬੱਚੇ ਦੀ ਡਿਵੈਲਪਮੈਂਟ ਹੋਣੀ ਹੈ, ਉਹਦੀਆਂ ਲਾਈਕਿੰਗਸ ਡਿਵੈਲਪ ਹੋਣੀਆਂ ਨੇ, ਉਹਦੀਆਂ ਹੈਬਿਟਸ ਡਿਵੈਲਪ ਹੋਣੀਆਂ ਹੈਗੀਆਂ ਨੇ, ਉਹਦੀ ਥਿੰਕਿੰਗ ਡਿਵੈਲਪ ਹੋਣੀ ਹੈਗੀ ਹੈ, ਉਹਦਾ ਐਟੀਟਿਊਡ ਡਿਵੈਲਪ ਹੋਣਾ ਹੈਗਾ। ਸੋ ਉਹ ਇਨਵਾਇਰਮੈਂਟ 'ਤੇ ਡਿਵੈਲਪ ਡਿਪੈਂਡ ਕਰਦਾ ਹੈ। ਸੋ ਕਹਿਣ ਦਾ ਮਤਲਬ ਇਹ ਹੈਗਾ ਕਿ ਛੋਟੇ ਬੱਚੇ ਨੂੰ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਇਹਨੂੰ ਇਹ ਬੜੀ ਚੀਜ਼ ਚੰਗੀ ਲੱਗਦੀ ਹੈ, ਪਰ ਉਹ ਚੰਗੀ ਚੀਜ਼ ਅਸੀਂ ਜੇ ਤਾਂ ਉਹ ਅੱਛੀ ਚੀਜ਼ ਹੈ, ਚੰਗੀ ਚੀਜ਼ ਲੱਗਦੀ ਹੈ, ਬਹੁਤ ਵਧੀਆ ਗੱਲ ਹੈ। ਪਰ ਜੇ ਉਹ ਚੀਜ਼ ਚੰਗੀ ਨਹੀਂ ਹੈਗੀ, ਬੱਚੇ ਨੂੰ ਤਾਂ ਉਹਦੇ ਬਾਰੇ ਕੋਈ ਮਤਲਬ ਨੌਲੇਜ ਨਹੀਂ ਸੀ, ਕਿਉਂਕਿ ਵੀ ਪ੍ਰੋਵਾਈਡਿਡ ਦੈਟ ਥਿੰਗ ਟੂ ਦ ਚਾਈਲਡ, ਅਤੇ ਉਸ ਤੋਂ ਬਾਅਦ ਬੱਚੇ ਉਹ ਯੂਜ਼ ਕਰ ਕਰਕੇ ਉਹਨੂੰ ਚੀਜ਼ ਚੰਗੀ ਲੱਗਣ ਲੱਗ ਗਈ। ਹੁਣ ਜਿਵੇਂ ਆਪਾਂ ਕਹਿ ਦਿੰਦੇ ਇਹ ਮੇਰਾ ਬੱਚਾ ਛੋਟਾ ਜਿਹਾ ਹੈਗਾ, ਜੇ 2 ਸਾਲ ਦਾ ਦੇਖੋ ਫੋਨ ਕਿੰਨਾ ਸੋਹਣਾ, ਕਿੰਨਾ ਸੋਹਣਾ ਚਲਾਉਂਦਾ ਹੈਗਾ, ਪਰ ਅਸੀਂ ਉਹਨੂੰ ਪ੍ਰੋਵਾਈਡ ਕੀਤਾ, ਉਸ ਤੋਂ ਬਾਅਦ ਉਹਨੂੰ ਕਾਫੀ ਟਾਈਮ ਫੋਨ ਦਿੰਦੇ ਰਹੇ, ਰੋਜ਼ ਦਿੰਦੇ ਰਹੇ, ਫਿਰ ਹੀ ਬੱਚੇ ਨੇ ਯੂਜ਼ ਕੀਤਾ ਨਾ। ਅਦਰਵਾਈਜ਼ ਬੱਚੇ ਨੂੰ ਤਾਂ ਜੇ ਉਹ ਬੱਚਾ ਇਨਵਾਇਰਮੈਂਟ 'ਚ ਫੋਨ ਦੇਖਦਾ ਹੀ ਨਹੀਂ, ਬੱਚੇ ਨੂੰ ਕਿੱਥੋਂ ਪਤਾ ਲੱਗਣਾ ਸੀ ਫੋਨ ਦਾ। ਸੋ ਕਹਿਣ ਦਾ ਮਤਲਬ ਹੈਗਾ ਕਿ ਮਤਲਬ ਜਿਸ ਤਰ੍ਹਾਂ ਦੀ ਹੁਣ ਸੋਸਾਇਟੀ ਬਣ ਰਹੀ ਹੈ ਜਾਂ ਟੈਕਨੋਲੋਜੀ ਜਿਵੇਂ ਚੇਂਜ ਹੋ ਰਹੀ ਹੈ, ਰੈਪਿਡਲੀ ਨਵੀਆਂ ਚੀਜ਼ਾਂ ਆ ਰਹੀਆਂ ਨੇ, ਉਹ ਸਾਨੂੰ ਦੇਖਣਾ ਪਏਗਾ ਕਿ ਸਾਡੇ ਬੱਚੇ ਲਈ ਏਜ ਦੇ ਮੁਤਾਬਿਕ ਐਪਰੋਪ੍ਰੀਏਟ ਕਿਹੜੀਆਂ ਚੀਜ਼ਾਂ ਨੇ, ਉਹ ਅਸੀਂ ਕਿਹੜੀਆਂ ਚੀਜ਼ਾਂ ਕਿਸ ਏਜ 'ਤੇ ਬੱਚੇ ਨੂੰ ਜਦੋਂ ਤੱਕ ਅਸੀਂ ਕਰ ਸਕਦੇ ਹਾਂ ਉਦੋਂ ਤੱਕ ਜ਼ਰੂਰ ਸਾਨੂੰ ਕਰਨਾ ਚਾਹੀਦਾ। ਔਰ ਜਿੰਨਾ ਅਸੀਂ ਬੱਚੇ 'ਚ ਛੋਟੇ ਹੁੰਦਿਆਂ ਤੋਂ ਪੋਜ਼ਿਟਿਵ ਐਟੀਟਿਊਡ ਡਿਵੈਲਪ ਕਰਕੇ ਆਪਣੀਆਂ ਜਿਹੜੀਆਂ ਆਪਣੇ ਕਲਚਰ ਦੀਆਂ ਜਾਂ ਇੱਕ ਇਨਸਾਨੀਅਤ ਦੀਆਂ ਜਿਹੜੀਆਂ ਵੈਲਿਊਜ਼ ਅਸੀਂ ਛੋਟੇ ਹੁੰਦਿਆਂ ਤੋਂ ਪਾਉਣੀਆਂ ਸ਼ੁਰੂ ਕਰ ਦਿਆਂਗੇ, ਬੱਚਾ ਉਹਨਾਂ 'ਤੇ ਤੁਰੇਗਾ। ਔਰ ਬੱਚਾ ਜਿਵੇਂ ਉਹਨੂੰ ਅਸੀਂ ਮਾਡਲ ਵੀ ਕਰਕੇ ਦਿਖਾਵਾਂਗੇ ਕਿ ਅਸੀਂ ਵੀ ਉਹੀ ਕਰ ਰਹੇ ਹਾਂ ਬਿਕੋਜ਼ ਦੀਜ਼ ਆਰ ਆ ਵੈਲਿਊਜ਼, ਅਤੇ ਬੱਚਾ ਜ਼ਰੂਰ ਉਹ ਵੈਲਿਊਜ਼ ਨੂੰ ਲਏਗਾ, ਕਿਉਂਕਿ ਉਹਨੂੰ ਉਹਨੂੰ ਲੱਗੇਗਾ ਕਿ ਮੇਰੇ ਪੇਰੈਂਟਸ ਵੀ ਇਹ ਕਰਦੇ ਨੇ, ਇਹ ਠੀਕ ਨੇ, ਇਹ ਮੇਰੀਆਂ ਵੀ ਵੈਲਿਊਜ਼ ਨੇ। ਔਰ ਜਿਹੜੀਆਂ ਚੀਜ਼ਾਂ ਅਸੀਂ ਛੋਟੇ ਹੁੰਦਿਆਂ ਤੋਂ ਬੱਚਿਆਂ 'ਚ ਇੱਕ ਵਾਰੀ ਪਾ ਦਿੰਦੇ ਹਾਂ, ਉਹ ਲਾਈਫ ਲੌਂਗ ਬਣ ਜਾਂਦੀਆਂ ਨੇ। ਬਿਲਕੁਲ ਠੀਕ ਹੈ ਨਾ। ਸੋ ਇਹ ਬਹੁਤ ਜ਼ਰੂਰੀ ਚੀਜ਼ਾਂ ਹੈਗੀਆਂ ਨੇ ਕਿ ਜਿਸ ਤਰ੍ਹਾਂ ਦਾ ਅਸੀਂ ਬੱਚੇ ਦੇ ਅੱਗੇ ਮਾਡਲ ਕਰਾਂਗੇ, ਜਿਸ ਤਰ੍ਹਾਂ ਬੱਚੇ ਨੂੰ ਕਮਿਊਨੀਕੇਟ ਕਰਾਂਗੇ, ਪਰ ਕਮਿਊਨੀਕੇਸ਼ਨ ਸਾਨੂੰ ਬੱਚੇ ਨੂੰ ਸਿਖਾਉਣੀ ਪਏਗੀ ਛੋਟੇ ਹੁੰਦਿਆਂ ਤੋਂ, ਤਾਂ ਹੀ ਬੱਚੇ ਦਾ ਜਿਹੜਾ ਕੌਨਫੀਡੈਂਸ ਡਿਵੈਲਪ ਹੋਏਗਾ ਔਰ ਬੱਚਾ ਅੱਛੀ ਤਰ੍ਹਾਂ ਕਮਿਊਨੀਕੇਟ ਕਰਨਾ ਚਾਹੇਗਾ, ਮਤਲਬ ਕਰੇਗਾ। ਥੈਂਕ ਯੂ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ, ਬਹੁਤ ਵਧੀਆ ਤੁਸੀਂ ਜਾਣਕਾਰੀ ਜਿਹੜੀ ਦਿੱਤੀ। ਆਸ ਕਰਦੇ ਹਾਂ ਦੋਸਤੋ ਕਿ ਤੁਹਾਨੂੰ ਇਹ ਸਾਰੀ ਇਨਫੋਰਮੇਸ਼ਨ ਤੋਂ ਜ਼ਰੂਰ ਫਾਇਦਾ ਹੋਊਗਾ। 1x1 ਸਟੈਪ ਜਿਹੜੇ ਆ ਤੁਸੀਂ ਫੋਲੋ ਕਰ ਸਕਦੇ ਹੋ। ਸੋ ਇਹ ਵਾਲਾ ਪ੍ਰੋਗਰਾਮ ਦਾ ਤੁਸੀਂ ਰਿਪੀਟ ਵੀ ਸੁਣਦੇ ਰਹੋਗੇ ਰੇਡੀਓ ਦੇ ਉੱਤੇ, ਔਰ ਇਹਦੀ ਜਿਹੜਾ ਲਿੰਕ ਆ ਤੁਸੀਂ ਸਾਡੇ ਯੂਟਿਊਬ ਦੇ ਉੱਤੇ ਜਾ ਕੇ ਵੀ ਸੁਣ ਸਕਦੇ ਹੋ ਇਸ ਨੂੰ ਪ੍ਰੋਗਰਾਮ ਨੂੰ। ਅਗਰ ਅੱਛਾ ਲੱਗਾ ਤਾਂ ਜ਼ਰੂਰ ਸ਼ੇਅਰ ਕਰਿਓ। ਸੋ ਨਾਨੀ ਜੀ, ਥੈਂਕ ਯੂ ਵੈਰੀ ਮੱਚ। ਥੈਂਕ ਯੂ ਵੈਰੀ ਮੱਚ ਜੀ। ਸੋ ਦੋਸਤੋ, ਇਹ ਸਨ ਨਾਨੀ ਜੀ ਡਾਕਟਰ ਹਰਪ੍ਰੀਤ ਸ਼ੇਰਗਿੱਲ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸਾਂ ਬੱਚਿਆਂ ਦੀ ਕਮਿਊਨੀਕੇਸ਼ਨ ਨੂੰ ਲੈ ਕੇ। ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਜਿਹੜੇ ਨੇ ਜ਼ਰੂਰ ਪਸੰਦ ਆਉਂਦੇ ਹੋਣਗੇ। ਹੁਣ ਤੁਹਾਡੇ ਕੋਲੋਂ ਲੈਂਦੇ ਹਾਂ ਜੀ ਇਜਾਜ਼ਤ।